किसान अंदोलन की गलबात किसी सिरे नहीं चढ़ते पे, इस सब के विचाले सियासत हो रही है। मैं केपी सिंह तुहाडा सब का स्वागत करता टू द पॉइंट। सियासत इस पद्धर तक पहुँच गई है कि 2022 सियासत को देखता पिया, तो भारतीय जनता पार्टी ने भी ये ऐलान कर दिता कि 19 तरीक तो जिला दफ्तर का वर्चुअल उद्घाटन कर दिया जाएगा। 2022 दी चोणां लड़ियां जाणगियां ते 117 हल्कियां दे विच उम्मीदवार उतारे जाएंगे। 23,000 बूथां ते तैयारी की जा रही है, जथेबंधक ढांचा मजबूत किया जा रहा है। इस सब दे विचाले कुछ सियासतदानां ने इन्हां दा विरोध करना शुरू करता, पार्टी पद्धति ते विरोध होना शुरू हो गया, तो कुछ सियासतदानां निजी तौर पर विरोध करना शुरू करता, कुछ किसानां ने विरोध करना शुरू करता। असीं सवाल एक ही पुछांगे, JP नड्डा जदों भी पंजाब आउणगे उन्हों का विरोध कौन करेगा तो किमें करेगा। सवाल यह हैगा कि भारतीय जनता पार्टी का मिशन पंजाब की हैगा, मिशन 2022 की हैगा, किसान अंदोलन तो कमसान है पंजाब चो भाजपा पालती की है। पहले सुन लीए भाजपा के कौमी जनरल सकत्तर तरुण चौघोरा ने क्या किया। 19 तरीक न पंजाब के 10 जिलों के अंदर वर्चुअली भारतीय जनता पार्टी के राष्ट्रीय अध्यक्ष श्री जगत प्रकाश नड्डा जी कार्यालयों के उद्घाटन कर रहे, अश्विनी शर्मा जी की अध्यक्षता के अंदर पार्टी चौहमुखी विकास पंजाब च कर रही, और यह जो कार्यक्रम ने इन्हां दी लड़ी लगातार जारी रहेगी। और भारतीय जनता पार्टी के जनरल सैकटरी दुष्यंत गौतम जी को पंजाब च लगाया गया ताकि पंजाब के अंदर पार्टी को होर मजबूत किया जा सके। और श्री नरेंद्र मोदी जी दी जिहड़ी 160 योजनावां ने जनता वास्ते, गरीबां वास्ते, वंचितां वास्ते, किसानां वास्ते, वो स्कीमां एक छोटे व्यापारी नूं इंश्योरेंस दा लाभ, एक किसान नूं इंश्योरेंस दा लाभ, और एक खेत की चिंता, एक गरीब दे नूं हर गरीब नूं पक्का मकान देने की प्लैनिंग, हर गरीब नूं रसोई गैस देने की प्लैनिंग, ये सारे दे उत्ते असीं काम करांगे। और गली गली, बाजार बाजार, पिंड पिंड जाके भारतीय जनता पार्टी की सोच सबका साथ सबका विकास उन्हें लेके जावांगे। सवाल वड्डा इस डिबेट में जो पूछा जाएगा, वड्डा सवाल असीं पूछांगे किसान अंदोलन विचाले भाजपा के मिशन पंजाब ते सियासत क्यों पक्की है। इस सियासत नूं सवाल किया जाएगा तो सियासतदान साडे मौजूद होणगे, उन्हां दा तारुफ करा रहा दयाल सोढी जी, भारतीय जनता पार्टी के बुलारे आ सीनियर आगू ने। दयाल सोढी जी बहुत स्वागत थोड़ा, प्रितपाल सिंह बलीवाल ए कांग्रेस के बुलारे, बलीवाल जी थोड़ा बहुत स्वागत है, अर्शजीत सिंह कलेर श्रोमणी अकाली दल बुलारे है, कलेर साहब थोड़ा भी बहुत स्वागत है, मालविंद सिंह माली, अक्सर सोशल मीडिया से इन्हें टिप्पणियाँ बहुत दिलचस्प होंदियां ने, बहुत तिखा विरोध भी करते हैं जो इज्जत होंगी है, तो उन्हें फैक्ट्स भी दसते हैं। पोलीटिकल कमेंटेटर तौर पर साडे विचरणगे मालविंद सिंह माली, हरां दा पिछोकड़ है जिहड़ा वो अखबारों भी जुड़िया रहा, इस करके उन्हें सद्या। माली साहब थोड़ा बहुत स्वागत है सर। सब तो पहला सवाल दयाल सोढी जी तुहानूं करना चाहूंगा, दयाल सोढी जी जी, किसान अंदोलन मुकिया नहीं गया तो 2022 की तैयारी करनी शुरू करती। केपी सिंह जी, सब तो पहला जो जस टीवी के सारे स्रोतियां मेरे वालों सत श्रीकाल जी। देखो, कोई भी राजनीतिक पार्टी है वो इलेक्शन नूं लेके तैयारी तो आपकी करती है। जे तुसी ये गल कहो कि कल्ली भारतीय जनता पार्टी ने तैयारी शुरू की है, तो बराबर दियां साडियां होर भी पंजाब दे विच पार्टियां ने, उन्होंने भी तो 2022 के इलेक्शन नूं लैके तैयारियां शुरू कीतियां ने। दूजी गल जिहड़ी किसान अंदोलन बारे तुसीं कह रहे हो जी, वो तुहानूं पता है कि 2-4 दिनां दे विच मीटिंग दा बुलावा आउण वाला, दुबारा जिहड़ी दूसरी मीटिंग होनी है, ठीक उहदे लई मैनूं पूरी उम्मीद है कि जिस तरह पहली मीटिंग बड़े सखावे माहौल च हुई है, ते दूसरी मीटिंग दे विच भी मैनूं लगदा कि इह जिहड़ी किसानां दा समस्या हल है ओह हो जाणा। दयाल सोढी जी, तुसीं इसे डिबेट विच बैठ के इत्थे ही दावे करदे रहे हो कि इह पार्टियां सियासत करदियां किसान अंदोलन नाम ते, तुसीं हुण कह रहे हो कि 2022 दी तैयारी तां असीं करनी है, 2022 तैयारी करनी है, जिवें इह सियासत कर रहे हो उवें तुसीं करदे पए ना, इहनां ते तुहाडे च कोई फर्क नहीं, इह वी 2022 देखदे पए, तुसीं 2022 देखदे पए, किसान किसे नूं नहीं देखदा पिया। दयाल सोढी जी, नहीं केपी सिंह जी, जिहड़ी अंदोलन नूं लैके सियासत दी गल कुछ होर है, चोणां नूं लैके गल कुछ होर है। असी किसान दा बिल्कुल सच्चे मन नाल साडा अन्नदाता है, असी उहदी जिहड़ी समस्या है उह मैं कहना कि पहली बार होया कि 7 घंटे किसी डेलीगेशन दे नाल बैठ के मीटिंग होनी, और किसी भी किसान नेता दे वल्लों इह नहीं कहा गया, उन्होंने कहा कि मीटिंग सखावे माहौल च होई है, और मीटिंग दा जिहड़ा सिट्टा उह निकलूगा बड़ा हाँ पक्की हंगारा है। की निकलूगा सिट्टा जी? दयाल सोढी जी, पंजाब दे बछिंदे होंदे नाते जवाब दे दो मैनूं, की सिट्टा कढोंगे? मैं
सिट्टा जो भी किसानों दी जो शंकावां ने जो उन्होंने लगता है कि कानून के गलत है असी लगता कि नहीं लगता सर अदरवाइज सर तुहानू लगता दयाल सोढी जी दयाल सोढी जी सर तुहानू लगता कानून विच कुछ गलत हैगा तां असी ओह दयाल सोढी जी तुहानू कुछ लगता कानून विच गलत हैगा या नहीं नहीं जिस तरह उन्होंने कहा कि MSP दी सानू लिखती चाहिए सर नहीं मैं तुहानू होर सवाल कर रहा जी दयाल सोढी जी इहदा नहीं दयाल सोढी जी इहदा ना करो सीधा जवाब दे सकते हो तुहानू कुछ गलत लगता खेती कानूनां च या नहीं लगता तुसीं आपदा जवाब दो किसानां नूं छड्डो सर मैनू खेती कानूनां च कुछ गलत नहीं लगता बहुत धन्यवाद बहुत धन्यवाद बहुत धन्यवाद सर दयाल सोढी जी वापस आऊंगा सर वापस आऊंगा दयाल सोढी जी हुण रुक जाओ कृपा करके तुहाडा पॉइंट आ गया प्रितपाल सिंह बलियावाल कांग्रेस पार्टी JP नड्डा के दौरे का विरोध करेगी जां सिर्फ रणवीत सिंह बिट्टू की एक निजी कॉल है देखो हजे तक अपना KP जी डिसाइड नहीं होया कि उन्होंने वर्चुअली पंजाब च आना कि रियल ते विच आना टेलीविजन हजे भी इन्होंने अनाउंस किया JP नड्डा जी पंजाब आउणगे पर हुण अज जिवें स्टेटमेंट तुसीं दसी है कि इन्होंने जिहड़े ਵਿਚੋਲੀਏ ਦੇ ਪੈਸੇ ਲੈ ਲੈ ਕੇ ਦਫ਼ਤਰ ਬਣਾਏ ਨੇ ਅੰਬਾਨੀ ਅੰਦਾਨੀਆਂ ਤੋਂ ਉਹਦੇ ਉਦਘਾਟਨ ਵਰਚੁਅਲੀ ਕਰਨੇ ਆ ਤਾਂ ਵਰਚੁਅਲੀ ਜਿੱਥੇ ਮਰਜ਼ੀ ਬੈਠ ਕੇ ਕਰ ਦੋ ਉਹਦਾ ਵਿਰੋਧ ਤਾਂ ਕੀ ਕਰਨਾ ਉਹ ਕਿਸਾਨ ਜਥੇਬੰਦੀਆਂ ਜਦੋਂ ਪਹਿਲਾਂ ਵੀ 10 ਮੰਤਰੀ ਆਏ ਸੀਗੇ ਇਹਨਾਂ ਦੇ TV ਰਾਹੀਂ ਉਦੋਂ ਵੀ ਵਿਰੋਧ ਕਰਦੇ ਰਹੇ ਨੇ ਸੈਕਿੰਡਲੀ ਮੈਂ ਗੱਲ ਕਰਦਾ ਵਾਂ ਇਹਨਾਂ ਦਾ ਆਉਣਾ ਜਾਂ ਨਹੀਂ ਆਉਣਾ ਇਹ ਤਿਆਰੀ ਕਰਨ ਜਾਂ ਨਾ ਕਰਨ ਅਸੀਂ ਕਿਹੜਾ ਹਰਿਆਣੇ ਵਾਲੇ ਵਾਂਗੂ ਆ ਕਿ ਜਦੋਂ ਅਸੀਂ ਦਿੱਲੀ ਨੂੰ ਜਾਵਾਂਗੇ ਤੇ ਸਾਨੂੰ ਹਰਿਆਣਾ ਦੀ ਬੈਰੀਕੇਟਿੰਗ ਤੇ ਰੋਕ ਦੇਣਾ ਜੇ ਆਉਣਗੇ ਪੰਜਾਬ ਜੀ ਆਇਆਂ ਨੂੰ ਪਰ ਜੋ ਕਿਸਾਨਾਂ ਨੇ ਫੈਸਲੇ ਕੀਤੇ ਆ ਉਸ ਨੂੰ ਉਹਨਾਂ ਨੇ ਆਪਦੇ ਲੈਵਲ ਤੇ ਲੈਣਾ ਅਸੀਂ ਆਪਦੇ ਲੈਵਲ ਤੇ ਲੈਣਾ ਹੁਣ ਗੱਲ ਕਰਾਂ ਰਾਜਘਾਟ ਦੀ ਜਾਂ ਬਾਕੀ ਜਗ੍ਹਾ ਦੀ ਜੋ ਅਸੀਂ ਕੀਤਾ ਆ ਸਾਡੇ ਲਈ 144 ਲਾਗੂ ਹੋਇਆ ਤੇ ਹੁਣ ਕਿਸਾਨ ਆਗੂ ਕੱਲ ਸੀਗੇ ਮੈਂ ਕਈ ਡਿਬੇਟ ਦੇ ਵਿੱਚ ਬੈਠੇ ਤੇ ਉਹਨਾਂ ਨੇ ਇਸ ਕੁਐਸਚਨ ਹਾਊਸ ਕੀਤਾ ਕਿ ਅਸੀਂ ਜੰਤਰ ਮੰਤਰ ਧਰਨਾ ਦੇਣਾ ਚਾਹੁੰਦੇ 26-27 ਨੂੰ ਇਹਨਾਂ ਨੇ ਰਿਫਿਊਜ਼ ਕਰਤਾ KP ਜੀ ਤੁਸੀਂ ਦੇਖਿਆ ਹੋਣਾ ਕਿ ਅਰਵਿੰਦ ਕੇਜਰੀਵਾਲ ਨੇ ਵੀ ਦੀਵਾਲੀ ਦਾ ਫੈਸਟੀਵਲ ਮਨਾਇਆ ਅਰਸ਼ਦ ਧਾਮ ਦੇ ਵਿੱਚ ਉੱਥੇ 44 ਨਹੀਂ ਲੱਗੀ ਤੇ ਪ੍ਰਧਾਨ ਮੰਤਰੀ ਨੇ ਬਿਹਾਰ ਦੀ ਜਿੱਤ ਦਾ ਜਸ਼ਨ ਮਨਾਇਆ ਵਾ ਆਪਦੇ ਹੈੱਡਕੁਆਟਰ ਤੇ ਜਿੱਥੇ ਬਿਨਾਂ ਮਾਸਕ ਦੇ ਲੋਕ ਖੜੇ ਸੀਗੇ ਤਾਂ 44 ਲੱਗ ਜਾਂਦੀ ਆ ਤਾਂ ਇਸ ਕਰਕੇ ਦੋਹਰੇ ਚਿਹਰੇ ਨੇ ਬਲੀਵਾਲ ਜੀ ਤੁਸੀਂ ਆਪਦਾ ਸਟੈਂਡ ਸਪਸ਼ਟ ਕਰੋ ਤੁਸੀਂ ਇਹਨਾਂ ਦੀ 144 ਗਿਣਾਤੀਆਂ ਤੁਸੀਂ 144 ਲਾਉਣੀ ਆ ਨੱਡਾ ਸਾਹਿਬ ਦੇ ਆਉਣ ਤੇ ਤੁਸੀਂ ਆਪਦਾ ਸਟੈਂਡ ਦੱਸੋ ਨਾ ਮੈਂ ਤੁਹਾਨੂੰ ਤਾਂ ਇਹ ਪਤਾ ਕਿ ਨੱਡਾ ਸਾਹਿਬ ਨੇ ਆਉਣਾ ਹੀ ਨਹੀਂ ਦੇਖੋ ਜੀ ਨੱਡਾ ਸਾਹਿਬ ਦਾ ਜਿਹੜਾ ਦਫ਼ਤਰਾਂ ਦਾ ਉਦਘਾਟਨ ਦੀ ਗੱਲ ਹੈ ਉਹ ਤਾਂ ਉਹਨਾਂ ਨੇ ਵਰਚੁਅਲ ਰਾਹੀਂ ਜਿਹੜੀ ਵੀਡੀਓ ਕਾਨਫਰੰਸ ਰਾਹੀਂ ਕਰਨਾ ਹੈ ਔਰ ਉਸ ਤੋਂ ਬਾਅਦ 3 ਦਿਨਾਂ ਦਾ ਉਹਨਾਂ ਦਾ ਪੰਜਾਬ ਦਾ ਦੌਰਾ ਜਿਹੜਾ ਉਹ ਤੈਅ ਹੋ ਜਾਣਾ ਡੇਟ ਨਹੀਂ ਤੈਅ ਹੋਈ ਲੇਕਿਨ ਉਹਦੇ ਲਈ ਜੋ ਵੀ ਉਹਨਾਂ ਦੀਆਂ ਤਿਆਰੀਆਂ ਹੋਣਗੀਆਂ ਅਸੀਂ ਡਟ ਕੇ ਕਰਾਂਗੇ ਸਾਡੇ ਰਾਸ਼ਟਰੀ ਪ੍ਰਧਾਨ ਨੇ ਆਉਣਾ ਜੀ ਠੀਕ ਠੀਕ ਕਲੀਅਰ ਸਾਹਿਬ ਕਾਂਗਰਸ ਪਾਰਟੀ ਦੇ ਇੱਕ MP ਨੇ ਕਿਹਾ ਅਸੀਂ ਵਿਰੋਧ ਕਰਾਂਗੇ ਕੁਝ ਕਿਸਾਨਾਂ ਨੇ ਕਿਹਾ ਵਿਰੋਧ ਕਰਾਂਗੇ ਆਮ ਆਦਮੀ ਪਾਰਟੀ ਵੱਲੋਂ ਵੀ ਸੁਰ ਆ ਰਹੇ ਆ ਹਾਲਾਂਕਿ ਪਾਰਟੀ ਪੱਧਰ ਤੇ ਉਹਨਾਂ ਨੇ ਫੈਸਲਾ ਲੈਣਾ ਵਿਰੋਧ ਕਰਾਂਗੇ ਅਕਾਲੀ ਦਲ ਦਾ ਕੀ ਸਟੈਂਡ ਹੈ ਸਰ ਅਕਾਲੀ ਦਲ ਵਿਰੋਧ ਕਰ ਸਕਦਾ JP ਨੱਡਾ ਦਾ ਜਾਂ ਨਹੀਂ KP ਜੀ ਸਭ ਤੋਂ ਪਹਿਲਾਂ ਤਾਂ ਅੱਜ ਮੈਂ ਸਾਰੇ ਜਿੰਨੇ ਮੇਰੇ ਨਾਨਕ ਨਾਮ ਲੇਵਾ ਸਿੱਖ ਸੰਗਤ ਹੈਗੀ ਹੈ ਜਾਂ ਹੋਰ ਵੀ ਦੁਨੀਆਂ ਵਿੱਚ ਵਸਦੇ ਪੰਜਾਬੀ ਹੈ ਜਿੰਨੇ ਵੀ ਸਾਰੇ ਦੁਨੀਆਂ ਨੂੰ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 100 ਸਾਲਾ ਸ਼ਤਾਬਦੀ ਦੀ ਮੈਂ ਵਧਾਈ ਦਿੰਦਾ ਔਰ ਦੂਜੇ ਪਾਸੇ ਮੈਂ ਇਹ ਗੱਲ ਕਹਿਣਾ ਕਿ ਇੰਡੀਆ ਡੈਮੋਕ੍ਰੈਟਿਕ ਕੰਟਰੀ ਹੈ ਸਾਰਿਆਂ ਨੂੰ ਰਾਈਟ ਹੈ ਆਪਣਾ ਪੋਲੀਟੀਕਲ ਪ੍ਰੋਗਰਾਮ ਉਲੀਕਣ ਦਾ ਕਰਨ ਦਾ ਪਰ ਅੱਜ ਮੁੱਦਾ ਪੰਜਾਬ ਦਾ ਇਹ ਹੈ ਕਿ ਉਹਰੇ ਕਿਸਾਨ ਅੰਦੋਲਨ ਚੱਲ ਰਹੇ ਔਰ BJP ਦਾ ਪੰਜਾਬ ਦਾ ਯੂਨਿਟ ਕਿਸਾਨਾਂ ਨਾਲ ਖੜਨ ਦੀ ਬਜਾਏ ਸਰ ਕਲੀਅਰ ਸਾਹਿਬ ਮੈਂ ਤੁਹਾਨੂੰ ਸਵਾਲ ਕੀਤਾ ਸਰ ਇਦਾਂ ਨਾ ਕਰਿਆ ਕਰੋ ਇਦਾਂ ਨਾ ਕਰੋ ਕਲੀਅਰ ਸਾਹਿਬ ਮੈਂ ਤੁਹਾਨੂੰ ਸਵਾਲ ਕਰ ਰਿਹਾ ਅਕਾਲੀ ਦਲ JP ਨੱਡਾ ਦਾ ਵਿਰੋਧ ਕਰ ਸਕਦਾ ਜਾਂ ਨਹੀਂ ਅਕਾਲੀ ਦਲ JP ਨੱਡਾ ਦਾ ਖੁੱਲ ਕੇ ਵਿਰੋਧ ਕਰਦਾ ਹੈ ਕਿਸਾਨ ਮੁੱਦਿਆਂ ਤੇ ਮੋਦੀ ਸਾਹਿਬ ਦਾ ਵਿਰੋਧ ਕਰਦਾ ਸਰ ਕਾਲੀਆਂ ਝੰਡੀਆਂ ਲੈ ਕੇ ਖੜੋਗੇ ਕਲੀਅਰ ਸਾਹਿਬ ਕਾਲੀਆਂ ਝੰਡੀਆਂ ਲੈ ਕੇ ਖੜੋਗੇ ਹੱਲ ਨਹੀਂ ਹੁੰਦਾ ਕਲੀਅਰ ਸਾਹਿਬ ਇਦਾਂ ਨਹੀਂ ਇਹ ਡਿਪਲੋਮੈਟਿਕ ਜਵਾਬ ਹੈ ਸਰ ਇਹ ਡਿਪਲੋਮੈਟਿਕ ਜਵਾਬ ਹੈ ਕਾਲੀਆਂ ਝੰਡੀਆਂ ਲੈ ਕੇ ਵਿਰੋਧ ਕਰਨਾ ਹੈ ਜਾਂ ਇੱਥੇ ਬੈਠ ਕੇ ਵਿਰੋਧ ਕਰਨਾ ਜਿਵੇਂ ਹੁਣ ਕਰਦੇ ਪਿਓ KP ਜੀ ਪਾਰਟੀ ਨੇ ਕੀ ਪ੍ਰੋਗਰਾਮ ਦੇਣਾ ਉਹ ਮੇਰੇ ਲੈਵਲ ਤੇ ਡਿਸਾਈਡ ਨਹੀਂ ਹੋਣਾ ਪਰ ਸ਼੍ਰੋਮਣੀ ਅਕਾਲੀ ਦਲ ਦੀ ਲਾਈਨ ਬਿਲਕੁਲ ਕਲੀਅਰ ਹੈ ਕਿ ਅਸੀਂ BJP ਦਾ ਖੇਤੀਬਾੜੀ ਕਾਨੂੰਨਾਂ ਤੇ ਪੁਰਜ਼ੋਰ ਵਿਰੋਧ ਕਰਾਂਗੇ ਇਹਨਾਂ ਦੀ ਹਰ ਐਕਟੀਵਿਟੀ ਦਾ ਵਿਰੋਧ ਕਰਾਂਗੇ ਅਗਰ ਉਹਨੂੰ ਬਿਨਾਂ ਸਮਝਾਏ ਪੰਜਾਬ ਦੇ ਵਿੱਚ ਕਰਨਗੇ ਚਲੋ ਇੱਕ ਛੋਟਾ ਜਿਹਾ ਬ੍ਰੇਕ ਲੈਂਦੇ ਹਾਂ ਬ੍ਰੇਕ ਤੋਂ ਵਾਪਸ ਆਵਾਂਗੇ ਸਵਾਲ ਇਹੀ ਹੈ ਮਹੱਤਵਪੂਰਨ ਸਵਾਲ ਲਗਾਤਾਰ ਪੁੱਛਿਆ ਜਾ ਰਿਹਾ ਉਸ ਸਵਾਲ ਦਾ ਜਿਹੜਾ ਅੰਜਾਮ ਹੈ
वो इतों तक पहुँचता हुआ दिखाई दे रहा कि सारा का निशाना 2022 है। साड़ा सवाल एक ही होगा ब्रेक तो वापस आके कि खेती कानूनों चो वोटों की फसल वढ़ी जाएगी। वापस आ रहा वड्डा सवाल असं यह पूछ रहे हैं किसान अंदोलन विचाले भाजपा के मिशन पंजाब से सियासत क्यों पक्की है। माली साहब खेती कानूनों का इंतजार कर रही थी भारतीय जनता पार्टी जां अकाली दल वालों वक्ख होने का इंतजार कर रही थी जां भुल चुकी थी कि केंद्र को इन्नियां स्कीमां हैगियां ते पंजाब दे लोकां नूं भी दसनियां। खेती कानूनों का अंदोलन शुरू होया तो याद आ गया पंजाब नूं आ कुछ दसना। माली साहब देखो जी खेती कानून जिहड़े आए ने तुहाडी इह गल बिल्कुल सही आ भी उह खेती कानूनां दा हमला कित्थे आ ना तां इहनूं किसान जथेबंदियां सीरीयसली लै रहियां के यह जिहड़ा बचिया खुचिया फैडरल हक्कां राज्यां दा उहदे उत्ते वड्डा हमला। दूजा यह सारे मुल्क दी जिहड़ी रसोई आ उहदे उत्ते हमला खुदरा मार्केट आ जिहड़े रिटेल मार्केट आ उहदे उत्ते कारपोरेट दे कंट्रोल दा हमला। यह दोहां गल्लां तों सियासतदान भी भज रहे ने। इन्हां दोहां गल्लां बारे किसान यूनियनां ने जिहड़ियां उह वी शरेआम मैदान च नहीं आ रहियां। हुण सवाल की है जिहड़ी तुसीं गल कर रहे हो भारतीय जनता पार्टी बहुत कसूती फसी हुई है इस मामले च क्योंकि भारतीय जनता पार्टी जिहड़ी पंजाब च सरकार बनाउण दीआं गल्लां कर रही सी उहदे पैरां हेठ अग बली हुई आ। उहदे जिहड़े सिख चेहरे लिआंदे सी उह छड्ड के भज रहे ने। दूजे पासे किसानां नाल गल कर रही आ। कल 7 घंटे चली गल 12 घंटे चली सवाल इह नहीं नतीजा की निकलिआ। नतीजा यह निकलिया गलबात जारी रहू पंजाब की आर्थिक नाकेबंदी जारी रहू किसानां दी संगी ते गुट्ठा जारी रहू। हुण इक उह गलबात आ इक इह कह रहा आने वाले दिनों च सद्दा आ रहा हुण इह टेस्टिंग दी वाटर कर रहे ने कि किसान अंदोलन नूं असीं गलबात दे राह पा लिया गल कर रहे हां कि उह साडे विरोध दे विच कोई ढिल लिआउणगे जां कोई फर्क लिआउणगे। इह कोशिश देख रहा इह ਉਹਦੇ ਆਧਾਰ ਤੇ ਇਹ ਗਾਹ ਇਹਨਾਂ ਨੇ ਆਪਣੀ ਰਣਨੀਤੀ ਤੈਅ ਕਰਨੀ ਆ। ਬਿਲਕੁਲ ਠੀਕ ਗੱਲ ਆ ਹਰ ਇੱਕ ਪਾਰਟੀ ਨੂੰ ਹੱਕ ਆ ਪੁਰਾਮਨ ਤਰੀਕੇ ਨਾਲ ਸਰਗਰਮੀ ਕਰਨ ਦਾ। ਹਰ ਇੱਕ ਵਿਰੋਧੀ ਨੂੰ ਹੱਕ ਆ ਪੁਰਾਮਨ ਤਰੀਕੇ ਨਾਲ ਉਹਨਾਂ ਦੀਆਂ ਸਰਗਰਮੀਆਂ ਦਾ ਵਿਰੋਧ ਕਰਨ ਦਾ। ਪੰਜਾਬ ਦੇ ਵਿੱਚ ਬੀਜੇਪੀ ਦਾ ਵਿਰੋਧ ਆ ਜਿਹੜਾ ਉਹ ਸਿਖਰਾਂ ਤੇ ਆ। ਇਸ ਲਈ ਭਾਜਪਾ ਜਿਹੜੀ ਆ ਉਹਨੇ ਇਹ ਇਸ ਐਰ ਭੱਖ ਦੇ ਦੌਰ 'ਚ ਆਪਣੀ ਕੋਸ਼ਿਸ਼ ਸ਼ੁਰੂ ਕੀਤੀ ਆ ਤਾਂ ਕਿ ਉਹ ਦੇਖ ਸਕਣ ਕਿ ਉਹਨਾਂ ਪ੍ਰਤੀ ਲੋਕਾਂ ਦਾ ਕਿਸਾਨਾਂ ਦਾ ਵੱਖ ਵੱਖ ਜਥੇਬੰਦੀਆਂ ਦਾ ਰਵੱਈਆ ਕੀ ਆ। ਇਹਦੇ ਆਧਾਰ ਤੇ ਫਿਰ ਉਹ ਅਗਲਾ ਰਵੱਈਆ ਤੈਅ ਕਰਨਗੇ ਕਿਉਂਕਿ ਉਹਨਾਂ ਨੇ ਸੰਗੀ ਕੁੱਟੀ ਹੋਈ ਆ ਪੰਜਾਬ ਦੀ ਕਿਸਾਨਾਂ ਦੀ ਵੀ ਸੰਗੀ ਕੁੱਟੀ ਹੋਈ ਆ ਵੀ ਦੇਖੀਏ ਇਹਨਾਂ ਦਾ ਪ੍ਰਤੀਕਰਮ ਕੀ ਆ। ਇਹ ਪਿੱਛੇ ਹਟਦੇ ਨੇ ਜਾਂ ਡਟਦੇ ਨੇ। ਇਹ ਟੈਸਟਿੰਗ ਦਾ ਵਾਟਰ ਜਿਹਨੂੰ ਆਪਾਂ ਕਹਿੰਦੇ ਆ ਉਹ ਦੌਰਾ ਪ੍ਰਧਾਨ ਦਾ। ਮਾਲੀ ਸਾਹਿਬ ਇਹਨੇ ਦੋ ਮਕਸਦ ਹੋ ਸਕਦੇ। ਇੱਕ ਮਕਸਦ ਇਹ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਟੈਸਟ ਕਰਨਾ ਕਿਹੜਾ ਕਿਹੜੀ ਸਿਆਸੀ ਪਾਰਟੀ ਜਾਂ ਕਿਹੜੀ ਕਿਸਾਨ ਜਥੇਬੰਦੀ ਜਾਂ ਕਿਹੜਾ ਕਿਹੜੇ ਕਿਸਾਨ ਧਿਰਾ ਜਿਹੜੀ ਉਹ ਇਹਨਾਂ ਦੇ ਵਿਰੋਧ ਵਿੱਚ ਖੜਦੀ ਹੈ। ਇੱਕ ਸਰ ਇਹ ਵੀ ਹੈ ਕਿ ਇਹਨਾਂ ਦੇ ਵਰਕਰਾਂ ਦਾ ਮੋਰਾਲ ਡਾਊਨ ਹੋਇਆ ਪਿਆ ਪੰਜਾਬ ਦੇ ਵਿੱਚ ਜਦੋਂ ਇਹ ਅੰਦੋਲਨ ਸ਼ੁਰੂ ਹੋਇਆ ਉਹਨਾਂ ਦੇ ਘਰਾਂ ਦਾ ਘਰਾਓ ਕੀਤਾ ਗਿਆ ਸਭ ਕੁਝ ਕੀਤਾ ਗਿਆ ਉਸ ਮੋਰਾਲ ਨੂੰ ਅਪ ਕਰਨ ਲਈ ਤਾਂ ਨਹੀਂ ਇਹ ਸਾਰੀਆਂ ਕੋਸ਼ਿਸ਼ਾਂ। ਮਾਲੀ ਸਾਹਿਬ ਇਸ ਨੂੰ ਦੋ ਤਰੀਕੇ ਦੇਖਾਂ ਜਾਂ ਇੱਕ ਤਰੀਕੇ ਨਾਲ ਹੀ ਦੇਖਾਂ? ਨਹੀਂ ਤੁਸੀਂ ਦੋ ਤਰੀਕੇ ਨਾਲ ਦੇਖੋ। ਬਿਲਕੁਲ ਮੋਰਾਲ ਅਪ ਤਾਂ ਹੋਊ ਨਾ ਜੇ ਜੋ ਇਹਨਾਂ ਦੇ ਖਿਲਾਫ ਅੱਗ ਬਲ ਰਹੀ ਆ ਜੋ ਗੁੱਸਾ ਵੀ ਤੁਸੀਂ ਪੰਜਾਬ ਨੂੰ ਇੱਕ ਇੱਕ ਲੌਕਡ ਕਰ ਰੱਖਿਆ ਆਰਥਿਕ ਨਾਕਾਬੰਦੀ ਕਰ ਰੱਖੀ ਆ ਉਹਦੇ ਖਿਲਾਫ ਲੋਕਾਂ ਦਾ ਗੁੱਸਾ ਕਿੰਨਾ ਵੱਧਦਾ ਜਾਂ ਘਟਦਾ ਇਹ ਟੈਸਟਿੰਗ ਦੀ ਵਾਟਰ ਹੈ ਇਹਨਾਂ ਦਾ ਕੋਈ ਪੜੇ ਨਹੀਂ। ਜਿਹੜੀਆਂ ਸਕੀਮਾਂ ਦੀ ਗੱਲ ਕਰਦੇ ਆ ਲੋਕਾਂ ਨੂੰ ਹੁਣ ਇਹਦੀ ਲੋੜ ਨਹੀਂ ਹੈ ਅਸੀਂ ਤੁਹਾਡੇ ਖਾਤਰ ਆਹ ਕਰਾਂਗੇ ਆਹ ਕਰਾਂਗੇ ਵੋਹ ਕਰਾਂਗੇ। ਕੇਂਦਰ ਦੀਆਂ ਸਕੀਮਾਂ ਕੀ ਨੇ ਲੋਕ ਜਾਣਦੇ ਨੇ ਸਕੀਮਾਂ ਕੀ ਨੇ ਅਮਲ 'ਚ ਕੀ ਹੁੰਦਾ ਪ੍ਰੈਕਟਿਸ ਦੇ ਵਿੱਚ ਕੀ ਹੁੰਦਾ। ਸੋ ਇਹ ਆਪਦੀ ਖੇਡ ਖੇਡ ਰਿਹਾ ਇੱਕ ਖੇਡ ਲੈਣ ਦੇ ਇਹਨਾਂ ਨੂੰ ਰਿਜ਼ਲਟ ਆ ਜੂ 3 ਦਿਨਾਂ 'ਚ ਸਾਹਮਣੇ। ਚਲੋ ਠੀਕ ਠੀਕ ਹੈ ਦਿਆਲ ਸੋਢੀ ਜੀ। ਦਿਆਲ ਸੋਢੀ ਜੀ ਇੱਕ ਸਰ ਇਸ ਮੰਚ ਤੋਂ ਇੱਕ ਸਲਾਹ ਲੈ ਜਾਓ ਸਰ ਪੂਰੇ ਪੰਜਾਬ ਦੀ ਸਲਾਹ ਹੈ ਸਰ ਜੋ ਮੈਨੂੰ ਪੰਜਾਬ ਦੱਸਦਾ ਪਿਆ ਸਰ ਮੈਂ ਉਹਦੀ ਸਲਾਹ ਤੁਹਾਡੇ ਅੱਗੇ ਰੱਖਣ ਜਾ ਰਿਹਾ। ਦਿਆਲ ਸੋਢੀ ਜੀ ਪੰਜਾਬ ਦੇ ਵਿੱਚ ਨੱਡਾ ਸਾਹਿਬ ਦਾ ਵੈਲਕਮ ਹੋਊਗਾ ਬਹੁਤ ਧੂਮਧਾਮ ਨਾਲ। ਤੁਸੀਂ ਐਂ ਕਰੋ ਜੀ ਉੱਥੋਂ ਤੋਂ ਇੱਕ ਰੇਲ ਗੱਡੀ 'ਤੇ ਸਵਾਰ ਹੋ ਕੇ ਨੱਡਾ ਸਾਹਿਬ ਇੱਥੇ ਆਉਣ ਇੱਕ ਆਰਥਿਕ ਪੈਕੇਜ ਲੈ ਕੇ ਪੰਜਾਬ ਵਾਸਤੇ ਆਉਣ ਇੱਕ ਖੇਤੀ ਕਾਨੂੰਨਾਂ ਦੇ ਵਿੱਚ ਜਿਹੜੀਆਂ ਕਿਸਾਨ ਜਿਹੜੀਆਂ ਮੰਗਾਂ ਕਰਦੇ ਆ ਉਹਨਾਂ ਦਾ ਇੱਕ ਏਜੰਡਾ ਲੈ ਕੇ ਕਿਸਾਨਾਂ ਦੇ ਸਾਹਮਣੇ ਪੇਸ਼ ਹੋ ਜਾਣ ਸਰ। ਸਰ ਪੰਜਾਬ ਹਾਰ ਪਾਊਗਾ ਨੱਡਾ ਸਾਹਿਬ ਦੇ? ਦਿਆਲ ਸੋਢੀ ਜੀ ਕੇਪੀ ਸਿੰਘ ਜੀ ਜੇ ਆਪਾਂ ਇਹ ਗੱਲ ਕਹੀਏ ਕਿ ਦੁਨੀਆਂ ਦੇ ਉੱਪਰ ਕੋਈ ਇਹੋ ਜਿਹਾ ਜਿੰਦਾ ਨਹੀਂ ਜਿਹਦੀ ਚਾਬੀ ਨਹੀਂ ਅਤੇ ਇਹੋ ਜਿਹੀ ਕੋਈ ਬਿਮਾਰੀ ਨਹੀਂ ਜਿਹਦਾ ਇਲਾਜ ਨਹੀਂ। ਦੇਖੋ ਜੇ ਚੈਣਾ ਲਈ 8 ਬੈਠਕਾਂ ਹੋ ਸਕਦੀਆਂ ਅੰਤਰਰਾਸ਼ਟਰੀ ਰੌਲੇ ਲਈ
ਤੇ ਜਿਹੜਾ ਕਿਸਾਨਾਂ ਦਾ ਮੁੱਦਾ ਹੈ ਸਾਡੇ ਜਿਹੜੇ ਅੰਨਦਾਤਾ ਨੇ ਅਸੀਂ ਵੀ ਪਹਿਲੀ ਗੱਲ ਤਾਂ ਜਿਹੜੀਆਂ ਵਿਰੋਧੀ ਪਾਰਟੀਆਂ ਉਹਨਾਂ ਦਾ ਇਹ ਕਹਿਣਾ ਮੈਂ ਸਮਝਦਾ ਕਿ ਬੜੀ ਘਿਨਾਉਣੀ ਗੱਲ ਹੈ ਕਿ ਅਸੀਂ ਕਿਸਾਨਾਂ ਦੇ ਹਿਤੈਸ਼ੀ ਹਾਂ ਭਾਰਤੀ ਜਨਤਾ ਪਾਰਟੀ ਕਿਸਾਨਾਂ ਦੀ ਵਿਰੋਧੀ ਹੈ। ਇਹ ਕਦੇ ਵੀ ਨਹੀਂ ਹੋ ਸਕਦਾ ਕਿ ਭਾਰਤੀ ਜਨਤਾ ਪਾਰਟੀ ਕਿਸਾਨਾਂ ਦੀ ਵਿਰੋਧੀ ਹੈ। ਲੇਕਿਨ ਜਿਹੜੀ ਗੱਲ ਹੁਣ ਜੇ ਅਸਾਰੂ ਸੋਚਣਾ ਚੱਲੀ ਹੈ, ਪੰਜਾਬ ਦੇ ਸੀ ਐਮ ਸਾਹਿਬ ਨੇ ਵੀ ਸਵਾਗਤ ਕੀਤਾ ਉਸ ਗੱਲ ਦਾ ਕਿ ਕਿਸਾਨਾਂ ਦੀ ਵਧੀਆ ਗੱਲਬਾਤ ਹੋਈ ਹੈ, ਤੇ ਲੇਕਿਨ ਮੈਨੂੰ ਇਹ ਲੱਗਦਾ ਕਿ ਦੂਜੇ ਪਾਰਟੀਆਂ ਨੂੰ ਇਹਦੀ ਜ਼ਿਆਦਾ ਚਿੰਤਾ ਹੋ ਗਈ ਕਿ ਭਾਰਤੀ ਜਨਤਾ ਪਾਰਟੀ ਕਿਸਾਨਾਂ ਨੂੰ ਦਿੱਲੀ ਲਿਜਾ ਕੇ ਗੱਲ ਕਿਉਂ ਕਰ ਰਹੀ ਹੈ। ਫਿਰ ਤੁਸੀਂ ਦਿਆਲ ਸੋਢੀ ਜੀ, ਫਿਰ ਤੁਸੀਂ ਸਿਆਸੀ ਪਾਰਟੀਆਂ ਦੇ ਆ ਗਏ ਸਰ। ਮੈਂ ਸਰ ਸਵਾਲ ਤੁਹਾਡੇ ਅੱਗੇ ਪੰਜਾਬ ਦਾ ਰੱਖਿਆ ਸਰ। ਮੈਂ ਕਿਹਾ ਰੇਲ ਗੱਡੀ ਤੇ ਆ ਜਾਓ, ਆਰਥਿਕ ਪੈਕੇਜ ਲੈ ਕੇ ਆ ਜਾਓ, ਖੇਤੀ ਕਾਨੂੰਨਾਂ ਦਾ ਏਜੰਡਾ ਲੈ ਕੇ ਆ ਜਾਓ, ਉਹਦੇ ਸੋਧ ਕੀ ਕਰਨੀ ਆ ਜਾਂ ਕਿਸਾਨਾਂ ਦੀਆਂ ਮੰਗਾਂ ਕਿਹੜੀਆਂ ਮੰਨਣੀਆਂ ਸਰ। ਕੇਪੀ ਸਿੰਘ ਜੀ, ਬਹੁਤ ਵਧੀਆ ਹੋਣ ਜਾ ਰਿਹਾ, ਬਹੁਤ ਵਧੀਆ ਹੋਊਗਾ। ਅਸੀਂ ਹਮੇਸ਼ਾ ਆਸ਼ਾਵਾਦੀ ਆ, ਕਦੇ ਅਸੀਂ ਨਿਰਾਸ਼ਾਵਾਦੀ ਨਹੀਂ ਹੁੰਦੇ। ਸਰ ਪੰਜਾਬ ਵਿੱਚ ਕੋਲਾ ਮਿਲਦਾ ਨਹੀਂ ਪਿਆ, ਜ਼ਰੂਰੀ ਵਸਤਾਂ ਦੀ ਕਮੀ ਹੋਈ ਪਈ ਹੈ, ਆਰਥਿਕ ਤੌਰ 'ਤੇ ਪੰਜਾਬ ਤਬਾਹ ਹੋ ਰਿਹਾ, ਹਜੇ ਵੀ ਤੁਸੀਂ ਕਹਿੰਦੇ ਆਸ਼ਾਵਾਦੀ ਰਹੀ ਹੈ। ਸਰ ਕਿੰਨੇ ਕੁ ਆਸ਼ਾਵਾਦੀ ਰਹੀ ਹੈ ਦਿਆਲ ਸੋਢੀ ਜੀ? ਸਰ ਮੈਂ ਪੰਜਾਬ ਦਾ ਸਵਾਲ ਕਰ ਰਿਹਾ ਸਰ, ਮੈਂ ਕੋਈ ਪੋਲੀਟੀਕਲ ਪਾਰਟੀ ਦਾ ਸਵਾਲ ਨਹੀਂ ਕਰ ਰਿਹਾ। ਜਿਹੜੀ ਸਰ ਰੇਲਾਂ ਦੀ ਗੱਲ ਹੈ, ਰੇਲਾਂ ਵੀ ਚੱਲ ਪੈਣਗੀਆਂ, ਕੋਈ ਕਮਿਊਨੀਕੇਸ਼ਨ ਦੀ ਕਮੀ ਆ ਉਹ ਦੂਰ ਹੋ ਗਈ ਹੈ, ਇੱਕ ਦੋ ਦਿਨਾਂ ਦੀ ਗੱਲ ਹੈ, ਸਾਰਾ ਮਸਲਾ ਹੱਲ ਹੋ ਜਾਣਾ। ਚਲੋ ਬਲੀਵਾਲ ਜੀ, ਤੁਸੀਂ ਤਾਂ ਸਰ ਵੈਲਕਮ ਕਰਦੇ ਪਏ ਹੋ ਗੱਲਬਾਤ ਦਾ, ਬਹੁਤ ਅੱਛੀ ਗੱਲਬਾਤ ਹੋਈ ਹੈ। ਕਿਸਾਨ ਜਥੇਬੰਦੀਆਂ ਸਰ ਤੁਹਾਡੇ ਇਸ ਵੈਲਕਮ ਦੇ ਨਾਲ ਖੜੀਆਂ? ਦੇਖੋ ਜੀ, ਹੈਡ ਆਫ ਦੀ ਸਟੇਟ ਜੋ ਬੰਦਾ ਸੀਗਾ ਮੁੱਖ ਮੰਤਰੀ ਸਾਹਿਬ ਵੱਲੋਂ, ਹੈਡ ਆਫ ਦੀ ਸਟੇਟ ਹੋਣ ਦੇ ਨਾਤੇ ਜੋ ਮੁੱਖ ਮੰਤਰੀ ਸਾਹਿਬ ਵੱਲੋਂ ਬੰਦਾ ਸੀ, ਉਹਨਾਂ ਨੇ ਗੈਸਚਰ ਦੇ ਤੌਰ ਤੇ ਇਸ ਚੀਜ਼ ਦਾ ਸਵਾਗਤ ਕੀਤਾ ਸੀ, ਕਿਉਂਕਿ ਸੂਬਾ ਇੱਕ ਆਰਥਿਕ ਮੰਦਹਾਲੀ ਵੱਲ ਜਾ ਰਿਹਾ ਸੀ ਤੇ ਦੇਸ਼ ਜਿਹੜਾ ਕਿਸਾਨ ਸਾਡਾ ਵਾ ਉਹ ਮੰਦਹਾਲੀ ਕਰਨੀ ਜਾ ਰਿਹਾ ਸੀ, ਉਹਨੂੰ ਖਾਦ ਨੀ ਮਿਲਦੀ ਸੀ। ਅੱਜ ਦੀਆਂ ਰਿਪੋਰਟਾਂ ਕਿਸਾਨਾਂ 150-150 ਕਿਲੋਮੀਟਰ ਦੂਰ ਜਾ ਕੇ ਆਪਦੀ ਖਾਦ ਲੈ ਕੇ ਆ ਰਿਹਾ। ਸੈਕਿੰਡਲੀ ਤੁਸੀਂ ਗੱਲ ਕੀਤੀ ਰੇਲਾਂ ਦੀ, ਮੈਂ ਰੇਲਾਂ ਦੇ ਇੱਕ 22,000 ਕਰੋੜ ਦੇ ਆਸ ਪਾਸ ਦਾ ਸਾਡੇ ਵਪਾਰੀਆਂ ਨੂੰ ਘਾਟਾ ਪੈ ਗਿਆ। ਹੁਣ ਇੱਕ ਬੜਾ ਇੰਟਰਸਟਿੰਗ ਜਿਹਾ ਫੈਕਟ ਹੈ ਜੀ ਕੇਪੀ ਜੀ, ਹਿੰਦੁਸਤਾਨ ਦੇ ਵਿੱਚ 13,500 ਰੇਲ ਗੱਡੀ ਚੱਲਦੀ ਸੀਗੀ ਲੋਕਡਾਊਨ ਤੋਂ ਪਹਿਲਾਂ, ਤੇ ਹੁਣ ਤੱਕ 666 ਗੱਡੀਆਂ ਚੱਲਦੀਆਂ ਪਈ ਇਹਨਾਂ ਦੇ ਰਿਕਾਰਡ ਦੇ ਮੁਤਾਬਕ, ਤੇ ਜਿਹੜੀਆਂ ਕੱਲ ਕੈਂਸਲ ਕੀਤੀਆਂ ਗਈਆਂ ਪੈਸੈਂਜਰ ਗੱਡੀਆਂ ਸਿਰਫ 13 ਨੇ। 13 ਗੱਡੀਆਂ ਦਾ ਰੌਲਾ ਪਾ ਕੇ ਬੈਠੇ ਕਿ ਪੈਸੈਂਜਰ ਗੱਡੀਆਂ, ਉਹ ਵੀ ਜਿਹੜੀਆਂ ਜੰਮੂ ਤੱਕ ਜਾਂਦੀਆਂ ਨੇ, ਇਹ ਪੰਜਾਬ ਚ ਗੁਜਰਨਗੀਆਂ ਤਾਂ ਸਾਡੀਆਂ 3,000 ਗੱਡੀਆਂ ਕੈਂਸਲ ਕਰਤੀਆਂ। ਇਹ ਅੜੀਅਰ ਰਵੱਈਆ ਨੀ ਹੈਗਾ ਤਾਂ ਕੀ ਹੈ? ਮੇਰਾ ਸਵਾਲ ਹੈ ਸਰ, ਇਉਂ ਲੱਗਦਾ ਪਿਆ ਕਿ ਕੈਪਟਨ ਸਾਹਿਬ ਹੁਣ ਕਿਸਾਨਾਂ ਦੇ ਸਹਾਰੇ ਸਟੇਟ ਦਾ ਹੱਕ ਉਹ ਦਬਾਉਣ ਦੇ ਵਿੱਚ ਲੱਗੇ ਹੋਏ, ਉਹਨਾਂ ਨੂੰ ਪਤਾ ਸਰਕਾਰ ਦੀ ਗੱਲ ਸੁਣਦੀ ਨੀ ਪਈ ਕੇਂਦਰ ਸਰਕਾਰ। ਬਲੀਵਾਲ ਜੀ ਨੂੰ ਇਸ ਤਰੀਕੇ ਸਮਝਾ ਮੈਂ? ਦੇਖੋ ਗੱਲ ਹੈ, ਸਟੇਟ ਦੀ ਗੱਲ ਸੁਣਦੀ ਹੁੰਦੀ ਤਾਂ ਸਾਨੂੰ ਜੰਤਰ ਮੰਤਰ ਤੇ ਧਰਨਾ ਨਾਲ ਦੇਣਾ ਪੈਂਦਾ ਸੀ। ਰਾਸ਼ਟਰਪਤੀ ਦੇ ਘਰੇ ਜਾਂਦੇ ਜਿਹੜੇ ਅਸੀਂ ਬਿੱਲ ਪਾਸ ਕੀਤੇ ਆ ਉਹਨਾਂ ਨੂੰ ਮੰਗਵਾ ਦੇ, ਅਸੀਂ ਪ੍ਰਧਾਨ ਮੰਤਰੀ ਨੂੰ ਸਾਡੇ ਆਪਣੇ ਕੀ ਕਹਿੰਦੇ ਆ ਮੈਂਬਰ ਪਾਰਲੀਮੈਂਟ ਮਿਲ ਜਾਂਦੇ, ਉਹ ਅਮਿਤ ਸ਼ਾਹ ਦਾ ਟਾਈਮ ਲੈ ਦਿੰਦੇ ਆ, ਔਰ ਆਪਣਾ ਕੀ ਕਹਿੰਦੇ ਆ ਉਹ ਤੋਂ ਬਾਅਦ ਰੇਲ ਮੰਤਰੀ ਗੋਇਲ ਜੀ ਨੂੰ ਮਿਲਦੇ, ਕਿੰਨੇ ਕਿੰਨੇ ਦਿਨ ਵੇਟਿੰਗ ਚੱਲੀ ਹੈ, ਇਹ ਤਾਂ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਸਾਡੀ ਗੱਲ ਨਹੀਂ ਸੁਣੀ ਜਾ ਰਹੀ। ਪੰਜਾਬ ਦੇ ਨਾਲ ਮੈਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ, ਉਹ ਹੋ ਰਿਹਾ, ਸਭ ਨੂੰ ਦਿਖ ਰਿਹਾ। 10,000 ਕਰੋੜ ਰੁਪਏ ਦੀ GST ਪੈਂਡਿੰਗ ਪਈ, ਉਹ ਪਈ ਹੈ, RDF ਦੇ ਪੈਸੇ ਪਏ, ਉਹ ਪਏ ਆ, ਜਿਹੜੇ ਸਾਡੇ ਬਾਕੀ ਫੰਡਸ ਆਨੇ ਉਹ ਲਿੰਗਰ ਆਨ ਕੀਤੇ ਹੋਏ ਨੇ, ਆਪਾਂ ਇਸ ਚੀਜ਼ ਨੂੰ ਕਿਵੇਂ ਮੰਨੀਏ? ਇਹੀ ਚੀਜ਼ ਹੈ ਕੇਪੀ ਜੀ, ਇਹ ਹੋਰ ਕੀ ਹੈ? ਇਸ ਕਰਕੇ ਅਸੀਂ ਗੁੱਡ ਗੈਸਚਰ ਦੇ ਤੌਰ ਤੇ ਕਿਹਾ ਸੀਗਾ, ਠੀਕ ਹੈ ਸਰ, ਤੁਹਾਡੀ ਆਪਸ ਦੇ ਵਿੱਚ ਡੈਡਲੌਕ ਟੁੱਟੂਗਾ ਤਾਂ ਉਹਦਾ ਸਟੇਟ ਨੂੰ ਬੈਨੀਫਿਟ ਹੈ, ਇਸ ਕਰਕੇ ਸੀਐਮ ਸਾਹਿਬ ਦੀ ਸਟੇਟਮੈਂਟ ਸੀ। ਕਲੀਅਰ ਸਾਹਿਬ, ਕਲੀਅਰ ਸਾਹਿਬ, ਮੈਂ ਇੱਕ ਸਵਾਲ ਤੁਹਾਨੂੰ ਕਰਨਾ ਚਾਹ ਰਿਹਾ ਸੀਗਾ। ਪੰਜਾਬ ਆਰਥਿਕ ਤੌਰ ਤੇ ਮਾਰ ਹੇਠ ਹੈ, ਕੇਂਦਰ ਸਰਕਾਰ ਪੰਜਾਬ ਨਾਲ ਵਿਤਕਰਾ ਕਰਦੀ ਪਈ ਹੈ, ਅਕਾਲੀ ਦਲ ਇਸ ਗੱਲ ਨਾਲ ਇਤਫਾਕ ਰੱਖਦਾ? ਕੇਪੀ ਜੀ, ਬਿਲਕੁਲ, ਜੋ ਅੱਜ ਦੀ ਪੰਜਾਬ ਦੀ ਸਥਿਤੀ ਹੈ, ਜਿਸ ਤਰ੍ਹਾਂ ਦਾ ਕੇਂਦਰ ਦਾ, ਸਟੇਟ ਦਾ ਔਰ ਕਿਸਾਨਾਂ ਦੇ ਮੁੱਦੇ ਤੇ ਜੋ ਡੈਡਲੌਕ ਚੱਲ ਰਿਹਾ, ਜੋ ਕਿਸਾਨਾਂ ਦੀਆਂ ਵਾਜਿਬ ਮੰਗਾਂ ਮੰਨੀਆਂ ਨਹੀਂ ਜਾ ਰਹੀਆਂ, ਉਹਦਾ ਪੰਜਾਬ ਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ। ਉਹ ਖੇਤੀਬਾੜੀ ਕਿਸਾਨ ਦਾ ਵੀ ਹੋ ਰਿਹਾ, ਵਪਾਰੀਆਂ ਦਾ ਵੀ ਹੋ ਰਿਹਾ ਇਸ ਸਥਿਤੀ ਦੇ ਨਾਲ। ਪਰ ਦੂਜੇ ਪਾਸੇ ਮੈਂ ਬਲੀਆਂਵਾਲਾ ਸਾਹਿਬ ਨੂੰ ਵੀ ਸਵਾਲ ਕਰਦਾ ਕਿ ਮੁੱਖ ਮੰਤਰੀ ਇਹ ਕਹਿੰਦੇ ਨੇ ਕਿ ਸਟੇਟ ਦਾ ਚਿਹਰਾ ਨੇ, ਹੈੱਡ ਨੇ, ਉਹ ਦਿੱਲੀ ਕਿਉਂ ਨਹੀਂ ਜਾਂਦੇ? ਕਿਉਂ ਉਹ ਮੀਟਿੰਗਾਂ ਨਹੀਂ ਕਰਦੇ? ਪ੍ਰਧਾਨ ਮੰਤਰੀ ਕੋਲ ਨਹੀਂ ਜਾਂਦੇ? ਖੇਤੀਬਾੜੀ ਮੰਤਰੀ ਕੋਲ ਨਹੀਂ ਜਾਂਦੇ? ਇੱਕ ਵਾਰੀ ਮੀਟਿੰਗ ਕਰਨ ਜਾਣ ਤਾਂ ਸਹੀ, ਕੁਛ ਮਿਲੇ ਨਾ ਮਿਲੇ ਉਹ ਬਾਅਦ ਦੀ ਗੱਲ ਹੈ, ਮੁਖੀ ਮੂਹਰੇ ਹੋ ਕੇ ਮੁਖੀ ਵਾਂਗੂ ਚੱਲੇ ਤਾਂ ਸਹੀ, ਜਾਵੇ ਤਾਂ ਸਹੀ ਕਿ ਬਈ ਮੇਰੀ ਸਟੇਟ ਨਾਲ ਆਹ ਧੱਕਾ ਹੋ ਰਿਹਾ, ਤੁਸੀਂ ਕਿਉਂ ਨਹੀਂ ਕਰਦੇ? ਉਹ ਕਿਉਂ ਆਪਣੇ ਆਪ ਨੂੰ ਪੰਜਾਬ ਦੇ ਵਿੱਚ ਤੇ ਆਪਣੇ ਘਰ ਤੱਕ ਸੀਮਿਤ ਕਰ ਰਹੇ ਨੇ? ਔਰ ਦੂਜੇ ਪਾਸੇ ਜਿਹੜੀ ਗੱਲ ਦਿਆਲ ਸੋਢੀ ਸਾਹਿਬ ਕਰ ਰਹੇ ਨੇ, ਮੈਂ ਫੇਰ ਦੁਬਾਰਾ ਕਹਾਂ ਕਿ ਠੀਕ ਹੈ, ਹਰ ਇੱਕ ਪਾਰਟੀ ਹੈ ਆਪਣਾ ਜੰਮ ਜੰਮ ਕੇ ਪ੍ਰੋਗਰਾਮ ਕਰੇ, ਪਰ ਪਹਿਲਾਂ ਪੰਜਾਬ ਦੇ ਮਸਲੇ ਤਾਂ ਸੁਲਝਾਓ। ਪੰਜਾਬ ਵਾਸਤੇ 7 ਮੰਤਰੀ ਤੁਸੀਂ ਖੇਤੀਬਾੜੀ ਕਾਨੂੰਨ ਸਮਝਾਉਣ ਨੂੰ ਲਾਤੇ,
ਹੁਣ ਤੁਸੀਂ ਕਹਿੰਦੇ ਹੋ ਕਿ ਜੀ ਅਸੀਂ ਵਰਚੁਅਲ ਉਦਘਾਟਨ ਕਰਾਂਗੇ, ਕੀ ਗੱਲ ਨੱਡਾ ਸਾਹਿਬ ਵਰਚੁਅਲੀ ਕਿਸਾਨਾਂ ਨਾਲ ਨਹੀਂ ਗੱਲ ਕਰ ਸਕਦੇ? ਸੋ ਜਿਹੜਾ ਪੰਜਾਬ ਦਾ ਭੱਖ ਦਾ ਮੁੱਦਾ ਪਹਿਲਾਂ ਉਹਨੂੰ ਸੁਲਝਾਓ, ਸਿਰਫ ਤੇ ਸਿਰਫ ਇਸ ਟਾਈਮ ਬੀਜੇਪੀ ਆਪਣਾ ਗਰਾਊਂਡ ਬਚਾਉਣ ਲਈ ਇਹ ਵਾਰ ਆਪਣੇ ਕਰੀ ਧਿਆਨ ਖਿੱਚਣ ਲਈ ਔਰ ਆਪਣੇ ਵਰਕਰ ਦਾ ਮਰਾਲ ਅਪ ਕਰਨ ਲਈ ਇਹੋ ਜਿਹੇ ਪ੍ਰੋਗਰਾਮ ਦੇ ਰਹੀ ਹੈ ਜਿਨ੍ਹਾਂ ਦੀ ਹਲੇ ਪੰਜਾਬ ਨੂੰ ਲੋੜ ਨਹੀਂ ਹੈ। ਚਲੋ ਇੱਕ ਹੋਰ ਛੋਟਾ ਬ੍ਰੇਕ ਲਵਾਂਗਾ, ਬ੍ਰੇਕ ਤੋਂ ਵਾਪਸ ਆਵਾਂਗੇ। 23 ਤੇ ਲੜਨ ਵਾਲੀ ਭਾਜਪਾ ਦਾ 117 ਵਾਲਾ ਪਲਾਨ ਕੀ ਹੈਗਾ, 3 ਤੇ ਲੜਨ ਵਾਲੀ ਭਾਜਪਾ ਦਾ 13 ਵਾਲਾ ਪਲਾਨ ਕੀ ਹੈਗਾ, ਵਾਪਸ ਆ ਰਿਹਾ। ਕਿਸਾਨ ਅੰਦੋਲਨ ਵਿਚਾਲੇ ਭਾਜਪਾ ਦੇ ਮਿਸ਼ਨ ਪੰਜਾਬ ਤੇ ਸਿਆਸਤ ਕਿਉਂ ਪੱਕੀ ਹੈ? ਮਾਲੀ ਸਾਹਿਬ, ਜਦੋਂ ਅਕਾਲੀ ਦਲ ਨਾਲ ਸੀ ਭਾਰਤੀ ਜਨਤਾ ਪਾਰਟੀ, ਉਦੋਂ 23 ਸੀਟਾਂ 'ਤੇ ਚੋਣ ਲੜਦੀ ਸੀ। ਇੱਕ ਵੇਲਾ ਇਹ ਵੀ ਆਇਆ ਸੀ ਜਦੋਂ 19 ਸੀਟਾਂ 'ਤੇ ਚੋਣ ਜਿੱਤ ਗਏ ਸੀਗੇ। ਹੁਣ ਵੇਲਾ ਇਹ ਵੀ ਹੈਗਾ ਕਿ 3 ਸੀਟਾਂ ਜਿੱਤੀਆਂ ਸੀ, ਉਹਦੇ ਵਿੱਚੋਂ ਇੱਕ ਤਾਂ ਕੇਂਦਰੀ ਮੰਤਰੀ ਬਣ ਗਏ, 2 ਸੀਟਾਂ ਹੈਗੀਆਂ ਕੋਲ, ਲੋਕ ਸਭਾ ਵਿੱਚ 3 ਸੀਟਾਂ 'ਤੇ ਲੜੇ ਆ, ਦੋਵਾਂ 'ਚ ਜਿੱਤੇ ਆ। ਮੈਂ ਸਮਝਣਾ ਚਾਹੁੰਦਾ 23 ਸੀਟਾਂ ਵਾਲੀ ਪਾਰਟੀ 117 ਵਾਲਾ ਪਲਾਨ ਕਿਹੜਾ ਲੈ ਕੇ ਆ ਰਹੀ ਹੈ, 117 ਹਲਕਿਆਂ 'ਚ ਉਮੀਦਵਾਰ ਕਿਵੇਂ ਇਹ ਲੱਭੇਗੀ? ਕੀ ਇਹਨਾਂ ਨੇ ਸਾਰਾ ਹੋਮਵਰਕ ਕੀਤਾ ਹੋਇਆ ਅਕਾਲੀ ਦਲ ਨੂੰ ਟੁੱਟਣ ਤੋਂ ਪਹਿਲਾਂ? ਇਹ ਸਾਰਾ ਹੋਮਵਰਕ ਕੀਤਾ ਹੋਇਆ ਸੀਗਾ, ਉਸ ਨੂੰ ਸਿਰਫ ਐਗਜ਼ੀਕਿਊਟ ਕਰਨਾ? ਮਾਲੀ ਸਾਹਿਬ, ਨਹੀਂ ਹੋਮਵਰਕ ਦਾ ਚਲੋ ਨਹੀਂ ਇਹਨਾਂ ਨੇ ਕੀਤਾ ਹੋਇਆ। ਜਿਹੜੀ 23 ਸੀਟਾਂ ਵੀ ਸੀ ਨਾ ਜੀ, ਉਹਨਾਂ ਦਾ ਇਤਿਹਾਸ ਵੀ ਇੱਕ ਵੱਖਰਾ, 23 ਸੀਟਾਂ ਜੋਗਰੇ ਹੈ ਨਹੀਂ ਸੀ, ਇਹ ਤਾਂ ਬਾਦਲ ਸਾਹਿਬ ਦੇ ਕੰਡੇ ਬੀਜੇ ਹੋਏ ਨੇ ਨਾ ਜੀ। ਬਾਦਲ ਸਾਹਿਬ ਨੇ ਜਿਹੜੀ ਅਕਾਲੀ ਦਲ ਦੀ ਅੰਦਰੂਨੀ ਲੜਾਈ ਸੀ ਉਹਦੇ ਵਿੱਚ ਆਪਦਾ ਹੱਥ ਉੱਤੇ ਰੱਖਣ ਲਈ, ਇਹ ਤਾਂ CRPF ਉਹਨਾਂ ਨੇ ਕਾਇਮ ਕੀਤੀ ਸੀ ਆਪਦੀ 23 ਪਾਲ ਨੁਮਾਇੰਦੇ ਦੇ ਕੇ, ਜੇ ਵਿੱਚੋਂ ਕੀ ਵਿਰੋਧ ਹੋਊਗੇ, 23 ਤਾਂ ਉਹਨਾਂ ਦੀ CRPF ਸੀ, 23 ਜੋਗਰੇ ਹੈ ਨਹੀਂ ਸੀ। ਇਹ ਜੋ ਪੰਜਾਬ ਦੇ ਵਿੱਚ ਭਾਜਪਾ ਨੇ ਵਰਤਾਇਆ ਅਕਾਲੀ ਦਲ ਨਾਲ ਰਲ ਕੇ, ਜਿਹੜੀ ਉਹਨਾਂ ਨੇ ਆਪਦੀ ਰਾਸ਼ਟਰਵਾਦੀ ਸਿੱਖ ਵਿਰੋਧੀ ਪੰਜਾਬ ਵਿਰੋਧੀ ਨੀਤੀ ਲਾਗੂ ਕੀਤੀ ਇਹਨਾਂ ਦੇ ਨਾਲ ਮਿਲ ਕੇ, ਤੇ ਜਿਵੇਂ ਇਹਨਾਂ ਨੇ ਚੁੱਪ ਵੱਟ ਕੇ ਉਹਨਾਂ ਦੇ ਹਰ ਗੱਲ ਦੀ ਹਮਾਇਤ ਕੀਤੀ ਆ, ਇੱਥੋਂ ਤੱਕ ਕਿ ਇੱਕ ਸੂਬੇ ਨੂੰ ਤੋੜਨ ਦੀ, ਉਹਦੀ ਹੋਂਦ ਮਟਾਉਣ ਦੀ ਗੱਲ ਕੀਤੀ ਆ, ਜਿਹੜੇ ਫੈਡਰਲ ਢਾਂਚੇ ਦੀ ਗੱਲ ਕੀਤੀ ਆ, ਇਹਨਾਂ ਦੇ ਆਪਣੇ ਬੀਜੇ ਹੋਏ ਕੰਡੇ ਇਹਨਾਂ ਦੇ ਸਾਹਮਣੇ ਆ ਰਹੇ ਨੇ, ਪਹਿਲੀ ਗੱਲ। ਦੂਜੀ ਗੱਲ, ਭਾਰਤੀ ਜਨਤਾ ਪਾਰਟੀ 117 ਸੀਟਾਂ ਦੀ ਬਣਾਵੇ, ਜੋ ਮਰਜ਼ੀ ਬਣਾਵੇ, ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਲਈ ਖੱਟਣ ਖਟਾਉਣ ਨੂੰ ਕੁਛ ਹੈ ਨਹੀਂ, ਜਿਹੜੀ ਸੱਚੀ ਗੱਲ ਆ, ਜੋ ਮਰਜ਼ੀ ਕਰੀ ਜਾਣ। ਇਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਥੇਦਾਰ ਗੁਰਚਰਨ ਸਿੰਘ ਟੌੜਾ ਸੀ, ਜਿਹਨੇ ਇੱਕ ਵਾਰ ਸ਼੍ਰੋਮਣੀ ਅਕਾਲੀ ਦਲ ਬਸਪਾ ਨਾਲ ਸਮਝੌਤਾ ਕਰਾਇਆ ਸੀ, ਉਹ ਹਮੇਸ਼ਾ ਇਸ ਗੱਲ ਖਾਤਰ ਲੜਦੇ ਸੀ ਕਿ ਸਾਡਾ ਸਮਝੌਤਾ ਭਾਜਪਾ ਦੇ ਨਾਲੋਂ ਬਸਪਾ ਨਾਲ ਹੋਣਾ ਚਾਹੀਦਾ, ਤੇ ਜਥੇਦਾਰ ਗੁਰਚਰਨ ਸਿੰਘ ਟੌੜਾ ਸੀ ਜਿਹਨੇ ਵਾਜਪਾਈ ਦੀ ਸਰਕਾਰ ਵੇਲੇ, ਜਿਹਨੂੰ ਇਹ ਕਹਿੰਦੇ ਬਹੁਤ ਲਿਬਰਲ ਸੀ, ਜਿਹਨਾਂ ਨੇ ਬਿਆਨ ਦਿੱਤਾ ਸੀ ਵੀ ਵਾਜਪਾਈ ਤੇ ਇੰਦਰਾ ਗਾਂਧੀ ਦਾ ਸਾਡੇ ਪੰਜਾਬ ਪ੍ਰਤੀ ਕੋਈ ਫਰਕ ਨਹੀਂ, ਨੀਤੀਆਂ ਪ੍ਰਤੀ, ਜਿਹਦੇ ਨਾਲ ਰੌਲੇ ਵੀ ਪਏ ਸੀ। ਸੋ ਜਿਹੜੀ ਮੈਂ ਗੱਲ ਤੁਹਾਨੂੰ ਕਹਿਣਾ ਚਾਹੁੰਦਾ, ਬੀਜੇਪੀ ਦੇ ਪੱਲੇ ਕੁਛ ਨਹੀਂ, ਕੋਈ ਗੱਲ ਨਹੀਂ, ਜਿਹੜੀਆਂ ਗੱਲਾਂ ਕਰਦੇ 117 ਸੀਟਾਂ ਕਹੀ ਜਾਣ ਜੋ ਮਰਜ਼ੀ, ਜਦੋਂ ਤੱਕ ਤੁਸੀਂ ਪੰਜਾਬ ਨੂੰ ਸੰਤੁਸ਼ਟ ਨਹੀਂ ਕਰਦੇ, ਜਦੋਂ ਤੱਕ ਪਤਾ ਕੀ ਚਾਹੁੰਦੇ ਆ, ਬਾਦਲ ਦਲ ਦੀ ਵੀ ਸੰਗੀ ਨੱਪ ਕੇ ਇਹਨਾਂ ਨੇ 23 ਸੀਟਾਂ ਲਈਆਂ, ਹੁਣ ਵੀ ਇਹ ਪੰਜਾਬੀਆਂ ਦੀ ਕਿਸਾਨਾਂ ਦੀ ਸੰਗੀ ਨੱਪ ਕੇ ਕਹਿੰਦੇ ਸਾਡੇ ਪੈਰ ਲਵਾਓ ਇੱਥੇ, ਫਿਰ ਦੇਖਾਂਗੇ ਗਾਂ ਗੱਲ ਕੀ ਹੋਊ। ਮਾਲੀ ਸਾਹਿਬ ਮੈਨੂੰ ਸੰਗੀ ਨੱਪਣ ਵਾਲੀ ਪੋਲਿਟਿਕਸ ਆ ਜਿਹੜੀ, ਦੇਖੋ ਕੇਪੀ ਜੀ ਇੱਕ ਗੱਲ ਸੁਣੋ, ਚਾਹੇ ਮੈਂ ਉਸ ਗੱਲ ਨਾਲ ਸਹਿਮਤ ਨਹੀਂ, ਪ੍ਰੋਫੈਸਰ ਪੂਰਨ ਸਿੰਘ ਨੇ ਇਹ ਵੀ ਕਿਹਾ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਉਹਨਾਂ ਨੇ ਇਹ ਵੀ ਕਿਹਾ ਇਹ ਗੱਭਰੂ ਪੰਜਾਬ ਦੇ ਤੈ ਨਾ ਮੰਨਣ ਕਿਸੇ ਦੀ, ਪਿਆਰ ਨਾਲ ਇਹ ਕਰਨ ਗੁਲਾਮੀ ਨਹੀਂ, ਖੜ ਜਾਂਦੇ ਨੇ ਡਾਂਗਾ ਉਲਾਰ ਕੇ। ਇਹ ਜਿਹੜੀ ਟੈ ਕਰ ਰਹੀ ਹੈ ਨਾ ਭਾਜਪਾ, ਟੈ ਪੰਜਾਬੀਆਂ ਨੇ ਟੈ ਫਿਸ ਕਰਨੀ ਉਹ ਕਰਨੀ ਆ, ਜਿੱਥੇ ਮਰਜ਼ੀ ਭੱਜ ਲੈਣ। ਇਹ ਨਹੀਂ, ਤੁਸੀਂ ਤਾਂ ਬਿਲਕੁਲ ਹੀ ਬੀਜੇਪੀ ਨੂੰ ਹਾਸ਼ੀਏ 'ਤੇ ਧੱਕਤਾ ਕਿ ਇਹਨਾਂ ਦੇ ਪੱਲੇ ਕੁਛ ਨਹੀਂ ਹੈਗਾ। ਤੁਸੀਂ ਇਹ ਕਹਿਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਅਕਾਲੀ ਦਲ ਦੀ ਵਜ੍ਹਾ ਕਰਕੇ 23 ਸੀਟਾਂ 'ਤੇ ਜਿਹੜੀ ਵੋਟਾਂ ਲੈ ਕੇ ਜਾਂਦੇ ਸੀਗੇ, ਵੈਸੇ ਇਹਨਾਂ ਦਾ ਆਪਦਾ ਸਿਧਾਂਤ ਆਪਦੀ ਵਿਚਾਰਧਾਰਾ ਕੁਛ ਨਹੀਂ। ਜੇ ਅਕਾਲੀ ਦਲ ਫੈਡਰਲ ਢਾਂਚੇ ਦੀ ਲੋੜ 'ਤੇ ਖੜਦਾ, ਆਪਣੇ ਸਿਧਾਂਤਾਂ 'ਤੇ ਖੜਦਾ, ਇਹਨਾਂ ਦਾ ਦੱਲਾਗਿਰੀ ਨਾ ਕਰਦਾ, ਕਾਰਪੋਰੇਟ ਤੇ ਰਾਸ਼ਟਰਵਾਦੀ ਸਿਆਸਤ ਨਾ ਅਪਣਾਉਂਦਾ, ਜੇ ਅਕਾਲੀ ਦਲ ਚਲੋ ਆਪਾਂ ਇਹਨਾਂ ਸ਼ਬਦਾਂ ਤੋਂ ਗਰੇਜ਼ ਕਰੀਏ, ਮਾਲੀ ਸਾਹਿਬ ਆਪਾਂ ਇਹਨਾਂ ਸ਼ਬਦਾਂ ਤੋਂ ਗਰੇਜ਼ ਕਰੀਏ। ਮੋਦੀ ਦੀ ਬੋਲੀ ਅਕਾਲੀ ਦਲ ਨੇ ਬੋਲੀ, ਖੇਤੀ ਬਿੱਲਾਂ ਬਾਰੇ। ਅੱਛਾ ਜੀ, ਇਹ ਕਹਿੰਦੇ ਨੇ ਅਸੀਂ ਬੜੇ ਸਿਆਸਤਦਾਨ ਆ, ਸਮਝਦਾਰ ਆ, ਪੰਜਾਬ ਵਿਧਾਨ ਸਭਾ 'ਚ ਕਾਨੂੰਨ ਪਾਸ ਹੁੰਦਾ, ਕਹਿੰਦੇ ਸਮਝ ਨਹੀਂ ਆਈ। ਖੇਤੀ ਬਿੱਲ ਪਾਸ ਹੋਏ, ਕਹਿੰਦੇ ਸਮਝ ਨਹੀਂ ਆਈ ਸਾਨੂੰ ਆਰਡੀਨੈਂਸ ਬਾਰੇ। ਪੰਜਾਬ ਦੇ ਵਿੱਚ ਪਹਿਲਾ ਕਾਨੂੰਨ ਪਾਸ ਹੋਏ, ਉਹਦੀ ਸਾਨੂੰ ਸਮਝ ਨਹੀਂ ਆਈ। ਇਹ ਸਾਰੇ ਬਾਦਲ ਦਲ ਦੇ ਕੰਡੇ ਬੀਜੇ ਹੋਏ ਨੇ, ਜਿਹੜੇ ਹੁਣ ਇਹਨਾਂ ਨੂੰ ਨਾ ਅੱਖਾਂ ਨਾਲ ਚੁਗਣੇ ਪੈ ਰਹੇ। ਚਲੋ ਮੈਂ ਵਾਪਸ ਆ ਰਿਹਾ, ਮਾਲੀ ਸਾਹਿਬ ਵਾਪਸ ਆ ਰਿਹਾ। ਕਲੀਅਰ ਸਾਹਿਬ, ਮਿਸਟਰ ਮਾਲੀ ਇਹ ਗੱਲ ਕਹਿ ਰਹੇ ਆ ਕਿ ਸਾਰੇ ਕੰਡੇ ਤੁਸੀਂ ਬੀਜੇ ਹੋਏ ਆ ਤੇ ਹੁਣ ਤੁਹਾਡੀਆਂ ਅੱਖਾਂ ਸਾਹਮਣੇ ਆ ਰਹੇ ਹੋ ਸਾਰੇ ਕੰਡੇ ਬੀਜੇ ਹੋਏ। ਨਹੀਂ ਕੇਪੀ ਜੀ, ਬਿਲਕੁਲ ਮੈਂ ਮਾਲੀ ਸਾਹਿਬ ਦੀ ਗੱਲ ਨਾਲ ਸਹਿਮਤ ਨਹੀਂ ਹੈਗਾ। ਜਿਸ ਟਾਈਮ NDA ਦਾ ਬਾਦਲ ਸਾਹਿਬ ਫਾਊਂਡਰ ਸੀ NDA ਦੇ,
ਔਰ ਐਨਡੀਏ ਬਣਾਉਣ ਦੀ ਜ਼ਰੂਰਤ ਤਾਂ ਸੀ ਕਿਉਂਕਿ ਉਸ ਟਾਈਮ ਕਾਂਗਰਸ ਦਾ ਇੰਦਰਾ ਗਾਂਧੀ ਦਾ ਅੱਤਿਆਚਾਰ ਸੀ, ਹੋਰ ਪਾਰਟੀਆਂ ਉਹ ਅੱਤਿਆਚਾਰ ਦੇ ਵਿਰੁੱਧ ਇਕੱਠੀਆਂ ਹੋਈਆਂ ਸੀ, ਸਾਰੇ ਇਕੱਠੇ ਹੋ ਕੇ ਐਨਡੀਏ ਦਾ ਉੱਥੇ ਨੀਂਹ ਰੱਖੀ ਗਈ ਸੀ। ਸੋ ਅੱਜ ਇਹ ਗੱਲ ਚਲੋ ਬੋਲਣ ਦਿਓ ਜੀ, ਅਕਾਲੀ ਦਲ ਦੀ ਸੁਣ ਲਓ ਪਹਿਲਾਂ, ਇੱਕ ਮਿੰਟ ਆ ਰਿਹਾ, ਅਕਾਲੀ ਦਲ ਦੀ ਸੁਣ ਲਓ, ਹਾਂ ਬੋਲੋ ਬੋਲੋ। ਜਿਹੜੀ ਵੀ ਗੱਲ ਹੈਗੀ ਹੈ ਕਿ ਅੱਜ ਜੋ ਬੀਜੇਪੀ ਦਾ ਜਿਸ ਹਾਸ਼ੀਏ ਤੇ ਪੰਜਾਬ ਦੇ ਵਿੱਚ ਬੀਜੇਪੀ ਪਹੁੰਚੀ ਹੈ, ਉਹ ਬੀਜੇਪੀ ਦੇ ਜਿਹੜੇ ਲੀਡਰ ਨੇ, ਜਿਹੜੇ ਇਹਨਾਂ ਦੇ ਪ੍ਰਵਕਤਾ ਨੇ, ਇਹਨਾਂ ਦੀ ਐਰੋਗੈਂਸ ਕਰਕੇ, ਜਿਹੜੇ ਕਿ ਅੱਜ ਵੀ ਇਸ ਨਾਜ਼ੁਕ ਸਥਿਤੀ ਨੂੰ, ਇਸ ਨਾਜ਼ੁਕ ਮੁੱਦੇ ਨੂੰ ਸਮਝ ਨਹੀਂ ਰਹੇ, ਇਹ ਉਹਦੇ ਕਰਕੇ ਹੈ। ਔਰ ਕਿਤੇ ਨਾ ਕਿਤੇ ਮੈਂ ਫਿਰ ਦੁਬਾਰਾ ਕਹਿਣਾ, ਵਾਜਪਾਈ ਤੇ ਬਾਦਲ ਸਾਹਿਬ ਦੀ ਜੋੜੀ ਨੇ ਪੰਜਾਬ ਲਈ, ਚਾਹੇ ਰਿਫਾਇਨਰੀ ਹੋਵੇ, ਚਾਹੇ ਵੱਡੇ ਥਰਮਲ ਹੋਣ, ਚਾਹੇ ਪੰਜਾਬ ਦੀ ਤਰੱਕੀ ਹੋਵੇ, ਉਹ ਵਾਜਪਾਈ ਤੇ ਬਾਦਲ ਸਾਹਿਬ ਨੇ ਕੀਤੀ। ਪਰ ਅੱਜ ਅਫਸੋਸ ਨਾਲ ਕਹਿਣਾ ਪੈਂਦਾ ਕਿ ਐਨਡੀਏ ਉਹ ਵਾਜਪਾਈ ਸਾਹਿਬ ਵਾਲਾ ਐਨਡੀਏ ਨਹੀਂ, ਨਾ ਹੀ ਉਹ ਵਾਜਪਾਈ ਸਾਹਿਬ ਦੇ ਸਮੇਂ ਵਾਲੀ ਕੋਈ ਗੱਲ ਹੈ। ਉਸ ਟਾਈਮ ਹਰ ਭਾਈਵਾਲ ਨੂੰ ਪੁੱਛਿਆ ਜਾਂਦਾ ਸੀ, ਹੁਣ ਬੀਜੇਪੀ ਸਿਰਫ ਦੋ ਬੰਦੇ ਚਲਾਉਣੀ ਸ਼ੁਰੂ ਹੋ ਗਏ, ਅਮਿਤ ਸ਼ਾਹ ਜੀ ਤੇ ਮੋਦੀ ਜੀ, ਔਰ ਕਿਸੇ ਭਾਈਵਾਲ ਦੀ ਕੋਈ ਰਾਏ ਨਹੀਂ ਲਈ। ਕਲੇਰ ਸਾਹਿਬ ਮੇਰਾ ਇੱਕ ਸਵਾਲ ਸੀਗਾ, ਭਾਰਤੀ ਜਨਤਾ ਪਾਰਟੀ ਜਿਹੜੇ ਸੰਘੀ ਢਾਂਚੇ ਦੇ ਖਿਲਾਫ ਹੈ? ਕੇਪੀ ਜੀ, ਜੋ ਕੁਛ ਅੱਜ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ, ਉਹਦੇ ਤੋਂ ਤਾਂ ਇਹੀ ਚੀਜ਼ ਲੱਗ ਰਹੀ ਹੈ ਕਿ ਇਹ ਅਜੇ ਲੱਗ ਰਹੀ ਹੈ, ਤੁਹਾਨੂੰ ਵਿਸ਼ਵਾਸ ਤਾਂ ਨਹੀਂ ਨਾ ਖਤਰਾ ਕਰ ਰਹੀ ਹੈ ਦੇਸ਼ ਦੇ ਵਿੱਚ? ਵਿਸ਼ਵਾਸ ਤਾਂ ਨਹੀਂ ਹੈਗਾ, ਲੱਗ ਰਿਹਾ ਅਜੇ ਵੀ ਤੁਹਾਨੂੰ ਸੰਘੀ ਢਾਂਚੇ ਲਈ ਖਤਰਾ ਹੈ ਬੀਜੇਪੀ ਤੋਂ? ਲੱਗ ਰਿਹਾ ਉਲਟਾ ਕੀਤਾ ਜਾ ਰਿਹਾ, ਫਿਰ ਚਾਹੇ ਉਹ ਪੰਜਾਬ ਦੀ ਕਿਸਾਨੀ ਹੋਵੇ, ਠੀਕ ਠੀਕ ਮਿਨੋਰਟੀਜ਼ ਦੇ ਉਲਟ ਹੁਣ ਚੱਲ ਪਏ ਨੇ, ਜਿਹਦੇ ਕਿ ਸਿੱਟੇ ਇਹਨਾਂ ਦੇ ਸਾਹਮਣੇ ਆ ਜਾਣਗੇ। ਹਾਂ ਠੀਕ ਹੈ, ਹਾਂ ਬਲੀਵਾਲ ਜੀ ਕੀ ਕਹਿਣਾ ਚਾਹ ਰਹੇ ਸੀ? ਆ ਰਿਹਾ ਮਿਸਟਰ ਸੋਢੀ, ਆ ਰਿਹਾ। ਕਹਿਣਾ ਸੀ ਕਿ ਕਲੇਰ ਸਾਹਿਬ ਨੂੰ ਇਹ ਨਹੀਂ ਪਤਾ ਕਿ ਐਨਡੀਏ ਦੀ ਫਾਰਮੇਸ਼ਨ ਕਦੋਂ ਹੋਈ ਹੈ, ਇੰਦਰਾ ਗਾਂਧੀ ਦੇ ਟਾਈਮ ਤੇ ਹੋਈ ਹੈ ਕਿ ਬਾਅਦ ਚ ਹੋਈ ਹੈ। ਸੋ ਸੈਕੰਡਲੀ ਗੱਲ ਆਇਆ ਕਿ ਬਾਦਲ ਸਾਹਿਬ ਤੇ ਭਾਜਪਾ ਦੀ ਜੋੜੀ ਨੇ ਇੰਨਾ ਕੁ ਸਤਿਆਨਾਸ ਕੀਤਾ ਪਹਿਲਾਂ ਪੰਜਾਬ ਦਾ ਕਿ ਹਿਮਾਚਲ ਨੂੰ ਸਪੈਸ਼ਲ ਸਟੇਟਸ ਦੇਤਾ, ਤੇ ਸਾਰੀ ਜਦੋਂ ਤੋਂ ਕਰਜ਼ਾ ਸ਼ੁਰੂ ਹੋਇਆ ਪੰਜਾਬ ਦੇ ਸਿਰ ਤਾਂ ਇਹਨਾਂ ਦੀ ਜੋੜੀ ਤੋਂ ਸ਼ੁਰੂ ਹੋਇਆ। ਸੈਕੰਡਲੀ ਬਾਕੀ ਊਧਮ ਸਿੰਘ ਨਗਰ ਦਾ ਜਿਹੜਾ ਮਸਲਾ ਸੀਗਾ ਉਹਦੇ ਬਾਰੇ ਮਾਲੀ ਜੀ ਮੇਰੇ ਨਾਲ ਬਲੀਵਾਲ ਜੀ ਇੱਕ ਮਿੰਟ ਪਲੀਜ਼, ਬਲੀਵਾਲ ਜੀ, ਜਿਹੜਾ ਹਿਮਾਚਲ ਨੂੰ ਤੁਸੀਂ ਕਹਿ ਰਹੇ ਹੋ ਵਿਸ਼ੇਸ਼ ਪੈਕੇਜ ਦਿੱਤਾ ਇੰਡਸਟਰੀ ਦੀ, ਤੁਸੀਂ ਗੱਲ ਕਰ ਰਹੇ ਹੋ ਸਨਅਤੀ ਪੈਕੇਜ ਦੀ, ਸਰ ਤੁਸੀਂ ਨਹੀਂ ਦੇ ਸਕਦੇ ਸੀ? ਕਹਿੰਦੇ ਤੁਹਾਡੀ ਸਰਕਾਰ ਰਹੀ ਹੈ ਪੰਜਾਬ ਨੂੰ, ਤੁਸੀਂ ਨਹੀਂ ਦੇ ਸਕਦੇ? ਦੇਖੋ ਗੱਲ ਇਹ ਹੈ ਕਿ ਸਾਸੀ ਜੋ ਦਿੱਤਾ ਪੰਜਾਬ ਨੂੰ, ਅਸੀਂ ਕਰਜ਼ਾ ਵੀ ਮਾਫ ਕੀਤਾ ਕਿਸਾਨਾਂ ਦਾ ਜਦੋਂ ਡਾਕਟਰ ਸਰ ਤੁਹਾਨੂੰ ਪਤਾ ਪਲੀਵਾਲ ਜੀ ਤੁਹਾਨੂੰ ਪਤਾ ਪੰਜਾਬ ਨੂੰ ਕੀ ਮਿਲਿਆ ਸੀ ਉਹ ਚੋਂ? ਰਿਪੀਟ ਕਰਿਓ ਆਵਾਜ਼। ਬਲੀਵਾਲ ਜੀ ਤੁਹਾਨੂੰ ਪਤਾ ਪੰਜਾਬ ਨੂੰ ਕੀ ਮਿਲਿਆ ਸੀਗਾ ਉਸ ਕਰਜ਼ੇ ਚੋਂ? ਪੰਜਾਬ ਨੂੰ ਕੀ ਮਿਲਿਆ ਸੀ ਪਤਾ ਤੁਹਾਨੂੰ? ਮੈਨੂੰ ਪਤਾ ਜੀ, ਜਿੰਨਾ ਉਸ ਵੇਲੇ ਪੂਰੇ ਹਿੰਦੁਸਤਾਨ ਦੇ ਕਿਸਾਨਾਂ ਦਾ ਕਰਜ਼ਾ ਮਾਫ ਹੋਇਆ ਸੀ, ਤੁਹਾਨੂੰ ਸੂਟ ਕਰਦਾ ਸਾਰਿਆਂ ਨੂੰ, ਤੁਹਾਨੂੰ ਸੂਟ ਕਰਦਾ, ਦਿੱਲੀ ਦੀ ਸਿਆਸਤ ਕੁਝ ਹੋਰ ਕਹਿੰਦੀ ਸਰ, ਸੂਬੇ ਦੀ ਸਿਆਸਤ ਕੁਝ ਹੋਰ ਕਹਿੰਦੀ ਆ, ਬਹੁਤ ਸੂਟ ਕਰਦਾ। ਨਹੀਂ ਨਹੀਂ, ਮੈਂ ਉਹਦੇ ਨਾਲ ਇੱਕ ਅਟੈਚ ਕਰਨੀ ਚਾਹੁੰਦਾ ਗੱਲ। ਹਾਂ ਬੋਲੋ। ਅੱਜ ਜੋ ਚੱਲਦਾ ਪਿਆ, ਅੱਜ ਦੀ ਡੇਟ, ਅੱਜ ਅਕਾਲ ਤਖ਼ਤ ਸਾਹਿਬ ਦੀ ਵਰਤੋਂ ਆਪਾਂ ਵੇਖੀ ਆ ਕਿਹੜੀ ਸਟੇਜ ਤੋਂ ਹੋਈ ਆ। ਉਹਨਾਂ ਨੇ ਵੀ ਆਖਤਾ ਕਿ ਈਵੀਐਮ ਪਲਾਨ ਵਾਲੀ ਸਰਕਾਰ ਆ ਜਿਹੜੀ ਉਹ ਲੰਮਾ ਸਮਾਂ ਨਹੀਂ ਚੱਲ ਸਕਦੀ, ਇਹਨਾਂ ਨੇ ਉਹਦੀ ਵਰਤੋਂ ਸ਼ੁਰੂ ਕਰਤੀ। ਤੇ ਅੱਜ ਦੀ ਡੇਟ ਭਾਜਪਾ ਕਿੱਥੇ ਖੜੀ ਆ? ਕੇਪੀ ਜੀ ਬੜਾ ਇੰਟਰਸਟਿੰਗ ਆ, ਇੱਕ ਸੈਕਿੰਡ ਦਾ ਟਾਈਮ ਦਿਓ, 10 ਸੈਕਿੰਡ ਦਾ। ਅੱਜ ਕੱਲ੍ਹ ਭਾਜਪਾ ਦੇ ਲੋਕ ਪਤਾ ਨੀ ਆਰਐਸਐਸ ਦੇ ਬੰਦੇ ਜਾਂ ਪੇਡ ਆਦਮੀ ਆ, ਉਹ ਮਜ਼ਦੂਰਾਂ ਕੋਲ ਜਾਂਦੇ ਨੇ, ਉਹਨਾਂ ਨੂੰ ਕਹਿੰਦੇ ਤੁਸੀਂ ਕਿਸਾਨਾਂ ਤੋਂ ਕੀ ਲੈਣਾ, ਜੇ ਕਾਰਪੋਰੇਟ ਆ ਗਿਆ ਤੁਹਾਨੂੰ ਤਾਂ ਵੱਧ ਪੈਸੇ ਦੇਣਗੇ, ਇਹ ਉਹੀ ਜੱਟ ਨੇ ਜਿਹੜੇ ਤੁਹਾਨੂੰ ਡਾਂਗਾਂ ਨਾਲ ਕੁੱਟਦੇ ਨੇ। ਉਹ ਸੰਘਰਸ਼ ਨੂੰ ਟਾਰੋ ਪੀਟਾ ਕਰਨ ਦੀ ਵੀ ਇੱਕ ਚਾਲ ਬੀਜੇਪੀ ਦੇ ਨਾਲ ਨਾਲ ਮਜ਼ਦੂਰਾਂ ਨੂੰ ਪਾਸੇ ਕਰਨ ਦੀ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਸਾਰਾ ਦਾ ਸਾਰਾ ਜਿਹਦੇ ਘਿਰਿਆ ਹੋਇਆ ਸਿਸਟਮ, ਇੱਕ ਨਵੀਂ ਚੀਜ਼ ਲੈ ਕੇ ਆ ਗਏ ਤੁਸੀਂ, ਇੱਕ ਨਵੀਂ ਚੀਜ਼ ਲੈ ਕੇ ਆ ਗਏ। ਛੋਟਾ ਬ੍ਰੇਕ ਲਊਂਗਾ, ਦਿਆਲ ਸੋਢੀ ਵਾਪਸ ਆ ਰਹੇ ਹਾਂ ਤੁਹਾਡੇ ਕੋਲੇ। ਪੰਜਾਬ ਦੀ ਜਿਸ ਤਰੀਕੇ ਨਾਲ ਭੂਗੋਲ ਸਥਿਤੀ ਹੈ, ਪੰਜਾਬ ਜਿਸ ਤਰੀਕੇ ਨਾਲ ਮੋਰਚਿਆਂ ਤੋਂ, ਅੰਦੋਲਨਾਂ ਤੋਂ, ਸੰਘਰਸ਼ਾਂ ਤੋਂ, ਇਸ ਦੀ ਜਵਾਨੀ ਨੇ ਜੋ ਕੁਛ ਅੰਦੋਲਨ ਵਿੱਢੇ ਆ, ਮੋਰਚੇ ਲਾਏ ਆ, ਪੰਜਾਬ ਨੇ ਬਹੁਤ ਵੱਡਾ ਇਤਿਹਾਸ ਦੇਖਿਆ ਹੋਇਆ, ਉਸ ਪੰਜਾਬ ਨੂੰ ਇਹ ਸਿਆਸੀ ਜਮਾਤ ਹੈ ਕਿਤੇ ਕਮਜ਼ੋਰ ਸਮਝਣ ਦੀ ਕੋਸ਼ਿਸ਼ ਤਾਂ ਨਹੀਂ ਕਰ ਰਹੀ? ਵਾਪਸ ਆ ਰਿਹਾ ਸਵਾਲ ਹੋਵੇਗਾ ਜ਼ਰੂਰ। ਕਿਸਾਨ ਅੰਦੋਲਨ ਚਾਲੇ ਭਾਜਪਾ ਦੇ ਮਿਸ਼ਨ ਪੰਜਾਬ 'ਤੇ ਸਿਆਸਤ ਕਿਉਂ ਪੱਖੀ ਹੈ? ਦਿਆਲ ਸੋਢੀ ਜੀ, ਤੁਸੀਂ ਆਪਣੀ ਗੱਲ ਵੀ ਰੱਖ ਲਓ, ਮੇਰਾ ਸਵਾਲ ਵੀ ਲੈ ਲਓ। ਤੁਸੀਂ ਸਰ ਪੰਜਾਬ ਨੂੰ ਕਿਸੇ ਹੋਰ ਸੂਬੇ ਨਾਲ ਤੁਲਨਾ ਤਾਂ ਨਹੀਂ ਕਰਦੇ ਪਏ ਪੰਜਾਬ ਦੀ? ਮੈਂ ਕਿਸੇ ਸੂਬੇ ਦਾ ਨਾਮ ਨਹੀਂ ਲੈ ਰਿਹਾ ਸਰ, ਕਿਸੇ ਹੋਰ ਸੂਬੇ ਨਾਲ ਤੁਲਨਾ ਤਾਂ ਨਹੀਂ ਕਰ ਬੈਠੇ ਪੰਜਾਬ ਦੀ ਕਿਤੇ? ਦਿਆਲ ਸੋਢੀ ਜੀ, ਕੇਪੀ ਸਿੰਘ ਜੀ, ਮੈਨੂੰ ਇਹ ਲੱਗਦਾ ਹੈ ਕਿ ਜਿਹੜੀਆਂ ਪੰਜਾਬ ਦੀ ਸਿਆਸੀ ਪਾਰਟੀਆਂ, ਉਹਨਾਂ ਨੂੰ ਪਤਾ ਨਹੀਂ ਭਾਰਤੀ ਜਨਤਾ ਪਾਰਟੀ ਤੋਂ ਇੰਨਾ ਡਰ ਕਿਉਂ ਲੱਗਣ ਲੱਗ ਗਿਆ। ਤੁਸੀਂ ਇਹ ਮੰਨਦੇ ਹੋ ਤੁਸੀਂ ਪੰਜਾਬ ਦੀ ਸਿਆਸੀ ਜਮਾਤ ਨਹੀਂ ਹੈਗੇ? ਮੇਰੀ ਗੱਲ ਮੈਨੂੰ ਪੂਰੀ ਕਰਨ ਦਿਓ ਕੇਪੀ ਜੀ, ਮੈਂ ਕਦੇ ਕਿਸੇ ਦੇ ਵਿਚਾਲੇ ਨਹੀਂ ਬੋਲੋ ਬੋਲੋ ਸਰ ਬੋਲੋ। ਹਾਂ ਦੇਖੋ, ਜਿਹੜੀ ਗੱਲ ਭਾਰਤੀ ਜਨਤਾ ਪਾਰਟੀ ਬਾਰੇ ਕੀਤੀ ਜਾ ਰਹੀ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਪੱਲੇ ਕੁਛ ਨਹੀਂ, ਭਾਰਤੀ ਜਨਤਾ ਪਾਰਟੀ ਖਾਸ਼ੀਏ 'ਤੇ ਚਲੀ ਗਈ, ਮੈਂ ਦੱਸਣਾ ਚਾਹੁੰਦਾ ਸਾਡਾ ਜਿਹੜਾ ਸੰਗਠਨ ਹੈ, ਸਾਡਾ ਪੰਜਾਬ 33 ਜ਼ਿਲ੍ਹਿਆਂ 'ਚ ਵੰਡਿਆ ਹੋਇਆ, ਹਰ ਵਿਧਾਨ ਸਭਾ ਹਲਕੇ 'ਚ 3 ਬਲਾਕ ਬਣੇ ਹੋਏ ਨੇ,
सारी साड़ी जिलियां दीयां टीमां 66 मैंबरी कमेटियां बन गईयां, ब्लॉक दीयां साड़ी 45 मैंबरियां बन गईयां, 5 साडे मोर्चे काम करदे ने, 23,237 पंजाब दे विच टोटल बूथ ने, भारतीय जनता पार्टी ने 15,000 बूथां ते आपदे बूथ प्रधान लाए हुए ने, इस तों पहलां जदों तैयारी चल रही सी, जिहड़ा बाकी रहिंदा सी उह वी करांगे। तुसीं अज नोट कर लो, जिहड़े लोग भारतीय जनता पार्टी प्रति इन्ना बोल रहे ने जां इह दावा कर रहे ने कि भारतीय जनता पार्टी दी इत्थे कुछ नहीं होना, तो इन्हां लोगों नूं मूंह दा जवाब देना पऊगा। मैं दावे नाल कह सकदा इह गल, ते जिहड़ी कांग्रेस बलियावाला साहब कहिंदे आ इंडस्ट्री दी, वादा इन्हां ने कीता 5 रुपये जूंट देवांगे, ते अज इन्हां ने 5 रुपये जूंट देती। ਜਾਂ ਇਹਨਾਂ ਨੂੰ ਮੈਂ ਪੁੱਛਦਾ ਕਿ ਹਰ ਮਹੀਨੇ ਨਵਾਂ ਉਦਯੋਗ ਆਊ ਪੰਜਾਬ ਦੇ ਵਿੱਚ, ਕਿੱਥੇ ਗਏ ਇਹਨਾਂ ਦੇ ਵਾਅਦੇ, ਅੱਜ ਕਿੱਥੇ ਉਦਯੋਗ ਆ ਗਏ? ਕਦੇ ਤੁਸੀਂ 4 ਸਾਲ ਜਿਹੜੀ ਭਾਰਤੀ ਦੀ ਕਾਂਗਰਸ ਦਾ ਫੇਲੂਅਰ ਹੈ ਇਹਦੇ ਵੀ ਤੁਸੀਂ ਬਹਿਸ ਨਹੀਂ ਨਹੀਂ ਬਿਲਕੁਲ ਇਹ ਗਨਾਓ ਸਰ ਦਿਆਲ ਸੋਢੀ ਜੀ, ਮੈਂ ਦਿਆਲ ਸੋਢੀ ਜੀ ਮੈਂ ਤੁਹਾਡੇ ਨਾਲ ਹਾਂ ਸਰ, ਇਸ ਮੁੱਦੇ ਤੇ ਗਨਾਓ ਇਹਨਾਂ ਦੇ ਫੇਲੂਅਰ, ਇਹਨਾਂ ਦੀ ਨਾਕਾਮੀਆਂ ਗਨਾਓ ਸਰ, ਜਿੰਨੀਆਂ ਨਾਕਾਮੀਆਂ ਇਹਨਾਂ ਦੇ ਗਨਾਓ, ਪਰ ਸਰ ਆਪਦੀਆਂ ਨਾਕਾਮੀਆਂ ਨਾ ਲਿਖੋ ਸਰ, ਦਿਆਲ ਸੋਢੀ ਜੀ ਆਪਦੀਆਂ ਨਾਕਾਮੀਆਂ ਨਾ ਲਿਖੋ ਸਰ। ਪਰ ਸਗਨ ਸਕੀਮ ਕਿੱਧਰ ਗਿਆ ਇਹਨਾਂ ਦਾ 2500 ਰੁਪਇਆ ਬੁਢਾਪਾ? ਦਿਆਲ ਸੋਢੀ ਜੀ ਮੈਂ ਤਾਂ ਇੱਕ ਸਵਾਲ ਕਰਦਾ ਸਰ, ਸਰ ਮੈਂ ਇੱਕ ਸਵਾਲ ਕਰਦਾ ਸਰ, ਉਹਦਾ ਜਵਾਬ ਦੇ ਦਿਓ ਸਰ। ਰੁਪਇਆ ਇਹਨਾਂ ਨੇ ਕਰਜ਼ਾ ਮਾਫ ਕਰਨਾ? ਦਿਆਲ ਸੋਢੀ ਜੀ ਇੱਕ ਮਿੰਟ, ਬਲੀਵਾਲ ਜੀ ਪਲੀਜ਼ ਇਹਦਾ ਨਾ ਕਰੋ ਜਿਹੜਾ ਤੁਸੀਂ ਆਰਟੀਐਫ ਜੀਐਸਟੀ ਦਾ ਸਾਫ ਮੰਗਦੇ ਹੋ, ਉਹ ਲਾਇਆ ਕਿੱਥੇ ਆ ਸਾਫ ਦੇ ਦਿਓ? ਜੀਐਸਟੀ ਦੀ ਗੱਲ ਕਰ ਰਹੇ? ਇੱਕ ਮਿੰਟ ਦਿਆਲ, ਦਿਆਲ ਸੋਢੀ ਜੀ, ਬਲੀਵਾਲ ਜੀ ਇੱਧਰ ਨਾਲ ਡਿਬੇਟ ਚਲਾਓ ਪਲੀਜ਼, ਦਿਆਲ ਸੋਢੀ ਜੀ ਇੱਕ ਮਿੰਟ ਪਲੀਜ਼, ਤੁਹਾਡੀ ਗੱਲ ਹੀ ਨਹੀਂ ਪਹੁੰਚਣੀ ਸਰ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਦਿਆਲ ਸੋਢੀ ਜੀ ਮੈਂ ਤਾਂ ਇੱਕ ਸਵਾਲ ਕਰਦਾ ਤੁਹਾਨੂੰ ਸਰ, ਉਹਦਾ ਜਵਾਬ ਦੇ ਦਿਓ। 2 ਕਰੋੜ ਤੁਸੀਂ ਰੁਜ਼ਗਾਰ ਦੀ ਨੌਕਰੀ ਦੀ ਗੱਲ ਕੀਤੀ ਸਰ, ਕਿੱਥੇ ਦਿੱਤੀ ਹੈ ਸਰ? ਦਿੱਤੀ ਕਿਉਂ ਨਹੀਂ, ਸਾਰੇ ਨੌਕਰੀਆਂ ਦਿੱਤੀਆਂ। ਚਲੋ ਆਹ ਕਰੋਨਾ ਕਾਲ 'ਚ ਸਰ ਗਿਣਤੀ ਕਰ ਲਿਓ ਕਿੰਨੀਆਂ ਨੌਕਰੀਆਂ ਗਈਆਂ ਸਰ, ਉਸ ਤੋਂ ਪਹਿਲਾਂ ਕਿੰਨੀਆਂ ਗਈਆਂ। ਅਰਸ਼ਦੀਪ ਕਲੀਅਰ, ਹਾਂ ਕੀ ਕਹਿਣਾ ਚਾਹ ਰਹੇ ਹੋ? ਲਾਸਟ ਕਮੈਂਟ ਤੁਹਾਡੇ। ਨਹੀਂ ਮੈਂ ਕੇਪੀ ਜੀ ਇਹ ਗੱਲ ਕਹਿਣੀ ਚਾਹ ਰਿਹਾ ਕਿ ਚਾਹੇ ਬੀਜੇਪੀ ਹੋਵੇ ਚਾਹੇ ਫਿਰ ਪੰਜਾਬ ਦੀ ਕਾਂਗਰਸ ਸਰਕਾਰ ਹੋਵੇ, ਜੋ ਮੌਜੂਦਾ ਸਰਕਾਰ ਹੈ ਇਹਨੂੰ ਵੀ ਇਹ ਮੁੱਦਾ ਸੂਟ ਕਰ ਰਿਹਾ ਸੁਲਝਾਉਣ ਦੀ ਬਜਾਏ। ਇਹਨਾਂ ਨੂੰ ਇਹ ਲੱਗਦਾ ਕਿ ਸਾਡੇ ਜਿਹੜੇ ਪੁਰਾਣੇ ਵਾਅਦੇ ਨੇ, ਸਾਡੇ ਜਿਹੜੇ ਚੋਣ ਮੰਨਤ ਪੱਤਰ ਅਸੀਂ ਕਿਹਾ ਸੀ ਕਿ ਜੀ ਅਸੀਂ ਆਹ ਕਰ ਦਿਆਂਗੇ, ਸਮਾਰਟਫੋਨ ਦੇ ਦਿਆਂਗੇ, ਨੌਕਰੀਆਂ ਦੇ ਦਿਆਂਗੇ, ਜੀ ਇਹਦੇ ਵੀ ਕਿਤੇ ਬਹਿਸ ਕਰਾਓ ਤੁਸੀਂ। ਬਿਲਕੁਲ ਕਰਾਂਗੇ ਸਰ, ਬਿਲਕੁਲ ਕਰਾਵਾਂਗੇ ਸਰ, ਮੈਂ ਭਜਦਾ ਨਹੀਂ ਇਸ ਬਹਿਸ ਤੋਂ। ਸਰਕਾਰ ਨੂੰ ਇਹ ਲੱਗਦਾ ਕਿ ਲੋਕ ਇਸ ਅੰਦੋਲਨ ਦੇ ਵਿੱਚ ਭੁੱਲ ਜਾਣਗੇ, ਪਰ ਮੈਂ ਫੇਰ ਦੁਬਾਰਾ ਕਹਾਂ ਬਲੀਆਵਾਲਾ ਸਾਹਿਬ, ਜੇ ਆਰਡੀਐਫ ਵੀ ਰੋਕਿਆ ਤਾਂ ਤੁਸੀਂ ਤਕੜੇ ਹੋ ਕੇ ਖੜੋ। ਬੀਜੇਪੀ ਜਾਂ ਕੇਂਦਰ ਦੀ ਸਰਕਾਰ ਕੌਣ ਹੈ ਆਰਡੀਐਫ ਰੋਕਣ ਵਾਲੀ ਜਾਂ ਸਾਫ ਲੈਣ ਵਾਲੀ? ਉਹ ਪੰਜਾਬ ਦਾ ਫੰਡ ਹੈ, ਸੋ ਤੁਸੀਂ ਕਿਤੇ ਨਾ ਕਿਤੇ ਸਿਆਸਤ ਨਾ ਕਰੋ, ਤੁਸੀਂ ਉਹਦਾ ਹੱਥ ਚੱਲਣ ਵਾਲ ਤੁਰੋ। ਤੁਸੀਂ ਪੰਜਾਬ ਦੀ ਸਰਕਾਰ ਹੋ, ਤੁਸੀਂ ਭੋਲੇ ਜੇ ਵਿਚਾਰੇ ਬਣ ਕੇ ਜਿਹੜਾ ਚਿਹਰਾ ਪੇਸ਼ ਕਰ ਰਹੇ ਹੋ ਕਿ ਸਾਡੇ ਨਾਲ ਧੱਕਾ ਹੋ ਰਿਹਾ, ਇਹ ਲੋਕ ਸਭ ਦੇਖ ਰਹੇ ਨੇ, ਲੜਾਈ ਲੜੋ ਪੰਜਾਬ। ਜੋ ਬੀਜੇਪੀ ਇਹ ਗੱਲ ਕਹੂੰਗਾ ਕਿ ਆਪਣਾ ਪ੍ਰੋਗਰਾਮ ਦੋ, ਮੈਂ ਕਹਿੰਦਾ ਤੁਸੀਂ 117 ਸੀਟਾਂ ਤੇ ਲੜੋ, ਪਰ ਅੱਜ ਦਾ ਜੋ ਮੁੱਦਾ ਹੈ ਪਹਿਲਾਂ ਪੰਜਾਬ ਲਈ ਖੜੋ, ਪੰਜਾਬੀਆਂ ਲਈ ਖੜੋ, ਬਾਕੀ ਸਿਆਸਤ ਬਾਅਦ ਚ ਕਰੇ। ਕਲੀਅਰ ਸਾਹਿਬ, ਕੈਪਟਨ ਅਮਰਿੰਦਰ ਸਿੰਘ ਤੁਹਾਨੂੰ ਕਮਜ਼ੋਰ ਮੁੱਖ ਮੰਤਰੀ ਲੱਗਦੇ ਪਏ? ਕੇਪੀ ਜੀ ਕਮਜ਼ੋਰ ਕਹਿ ਲਓ ਜਾਂ ਇਸ ਟਾਈਮ ਉਹ ਮੌਕਾ ਬਣਾਉਣਾ ਚਾਹੁੰਦੇ ਨੇ, ਸਿਰਫ ਇਸ ਜਿਹੜੀ ਸੈਂਟਰ ਸਟੇਟ ਦੀ ਜਿਹੜੀ ਟਸਲ ਹੈ, ਕਿਸਾਨ ਮੁੱਦੇ ਦੀ ਟਸਲ ਹੈ, ਇਹਦੇ ਵਿੱਚ ਆਪਣੀਆਂ ਜਿਹੜੀਆਂ ਕਮੀਆਂ ਨੇ ਉਹਨਾਂ ਨੂੰ ਲੁਕਾਉਣਾ ਚਾਹੁੰਦੇ ਆ, ਤੇ ਲੋਕਾਂ ਸਾਹਮਣੇ ਵਿਚਾਰੇ ਹੋ ਕੇ ਪੇਸ਼ ਹੋ ਰਹੇ ਨੇ ਕਿ ਮੇਰੀ ਤਾਂ ਚੱਲ ਨਹੀਂ ਰਹੀ, ਮੇਰੀ ਤਾਂ ਸੁਣ ਨਹੀਂ ਰਹੀ। ਠੀਕ ਹੈ, ਠੀਕ, ਜਦ ਕੀ ਅਸਲ ਇਹ ਹੈ ਕਿ ਉਹ ਬੀਜੇਪੀ ਦੇ ਖਿਲਾਫ ਬੋਲਣ 'ਚ ਅਸਮਰਥ ਨੇ, ਪਤਾ ਨਹੀਂ ਕੀ ਕਾਰਨ ਨੇ, ਅਸੀਂ ਕੀ ਵਿਰੋਧ ਕਰਨ ਲਈ ਤਿਆਰ ਨਹੀਂ ਹੈਗੇ? ਤੁਸੀਂ ਕਹਿੰਦੇ ਕੈਪਟਨ ਅਮਰਿੰਦਰ ਸਿੰਘ ਵਿਰੋਧ ਕਰਨ? ਕੇਪੀ ਜੀ ਅਸੀਂ ਕਿਉਂ ਨਹੀਂ ਕਰਦੇ ਵਿਰੋਧ? ਅਗਰ ਪੰਜਾਬ ਦੇ ਵਿੱਚੋਂ ਕੋਈ ਲੀਡਰ ਮੋਦੀ ਨੂੰ ਸਿੱਧਾ ਬੋਲਿਆ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਬੋਲਿਆ, ਅਗਰ ਅਸਤੀਫਾ ਦਿੱਤਾ ਤਾਂ ਅਕਾਲੀ ਦਲ ਨੇ ਦਿੱਤਾ, ਅਗਰ ਐਨਡੀਏ ਛੱਡੀ ਤਾਂ ਅਕਾਲੀ ਦਲ ਨੇ ਛੱਡੀ, ਵਿਰੋਧ ਅਕਾਲੀ ਦਲ ਕਰ ਰਿਹਾ, ਇਹ ਮਿਲ ਕੇ ਖੇਡਣ ਦੀ ਸਿਆਸਤ ਕਾਂਗਰਸ ਤੇ ਬੀਜੇਪੀ ਦੀ ਚੱਲ ਰਹੀ ਹੈ। ਅਗਰ ਅਸਲ ਮਾਇਨੇ 'ਚ ਕੋਈ ਪੰਜਾਬ ਦੇ ਵਿੱਚ ਐਨਡੀਏ ਦਾ ਜਾਂ ਬੀਜੇਪੀ ਦਾ ਵਿਰੋਧ ਕਰ ਰਿਹਾ ਤਾਂ ਸ਼੍ਰੋਮਣੀ ਅਕਾਲੀ ਦਲ ਹੈ, ਫਿਰ ਚਾਹੇ ਉਹ ਨੈਤਿਕ ਵਿਰੋਧ ਹੋਵੇ, ਚਾਹੇ ਫਿਰ ਉਹ ਬੋਲ ਕੇ ਵਿਰੋਧ ਹੋਵੇ, ਚਾਹੇ ਫਿਰ ਉਹ ਐਨਡੀਏ ਦਾ ਸਾਥ ਛੱਡਣ ਦਾ। ਕਲੀਅਰ ਸਾਹਿਬ, ਕਲੀਅਰ ਸਾਹਿਬ, ਇੱਥੋਂ ਤੱਕ ਤੁਹਾਨੂੰ ਪੰਜਾਬੀਆਂ ਨੇ ਪਹੁੰਚਾਇਆ ਸੀ, ਤੂੰ ਇਸ ਕੋਈ ਆਸਾਨ ਨਹੀਂ ਕੀਤਾ ਸਰ, ਇਹ ਗੱਠਜੋੜ ਤੋੜ ਕੇ ਜਾਂ ਕੁਰਸੀ ਛੱਡ ਕੇ ਇਹ ਪੰਜਾਬੀਆਂ ਨੇ ਤੁਹਾਨੂੰ ਇੱਥੋਂ ਤੱਕ ਪਹੁੰਚਾਇਆ ਸੀਗਾ। ਆਸਾਨ ਦੀ ਗੱਲ ਨਹੀਂ ਕਹਿ ਰਿਹਾ, ਤੁਸੀਂ ਆਪਣੇ ਸ਼ਬਦ ਥੋੜੇ ਸਹੀ ਵਰਤਿਆ ਕਰੋ ਕਿਰਪਾ ਕਰਕੇ, ਆਸਾਨ ਦੀ ਉਰੇ ਕੋਈ ਗੱਲ ਨਹੀਂ। ਮੈਂ ਗੱਲ ਸਰ, ਮੈਂ ਸਹੀ ਸ਼ਬਦ ਵਰਤਦਾ ਪਿਆ ਕਲੀਅਰ ਸਾਹਿਬ, ਮੈਂ ਸਹੀ ਸ਼ਬਦ ਵਰਤਦਾ ਪਿਆ। ਹਾਂ ਬਲੀਵਾਲ ਜੀ, ਲਾਸਟ ਮਿੰਟ, ਮੈਨੂੰ ਅੱਧੇ ਮਿੰਟ ਦਾ ਟਾਈਮ ਚਾਹੀਦਾ ਹੈ। ਹਾਂ ਬੋਲੋ। ਮੈਂ ਕਲੀਅਰ ਸਾਹਿਬ ਨੂੰ ਇੱਕ ਬੇਨਤੀ ਕਰਦਾ ਹੈ ਕਿ ਜਿਹੜਾ ਆਰਡੀਐਫ ਵੀ ਰੁਕਿਆ ਨਾ, ਉਹ ਸੁਖਬੀਰ ਬਾਦਲ ਨੇ ਜਿਹੜੀਆਂ ਚਿੱਠੀਆਂ ਲਿਖੀਆਂ ਉਹ ਪਈਆਂ ਨੇ, ਉੱਥੇ ਗਲਤ ਮਿਸਗਾਈਡਿੰਗ ਕੀਤੀ ਹੋਈ ਹੈ ਸੈਂਟਰ ਨੂੰ, ਉਹਦੇ ਕਰਕੇ ਰੁਕਿਆ। ਦੂਜੀ ਗੱਲ, ਮੈਂ ਇੱਕ ਗੱਲ ਕਹਿੰਦਾ, ਤੁਹਾਡੀ 23 ਸਾਲ ਭਾਈਵਾਲੀ ਰਹੀ ਆ ਉਹਨਾਂ ਨਾਲ, ਤੁਹਾਡੀ ਰੋਟੀ ਬੋਟੀ ਦੀ ਸਾਰੀ ਸਾਂਝ ਉਹਨਾਂ ਨਾਲ ਰਹੀ ਆ। ਤੁਸੀਂ ਜਿੱਦਣ ਦਾ ਅਸਤੀਫਾ ਦਿੱਤਾ ਉਸ ਤੋਂ ਬਾਅਦ ਕਦੇ ਦਿੱਲੀ ਜਾ ਕੇ ਉਹਨਾਂ ਨੂੰ ਮਿਲੇ ਹੋ? ਤੁਹਾਡਾ ਰਾਈਟ ਨਹੀਂ ਮੰਨਦਾ, ਤੁਸੀਂ ਮੈਂਬਰ ਪਾਰਲੀਮੈਂਟ ਆ ਦੋ ਜਾਣੇ,
ਜਿਹੜੀ ਬੀਬੀ ਦਿੱਲੀ ਰੋਜ਼ ਬੈਠੀ ਰਹਿੰਦੀ ਸੀ ਉਹ ਬਠਿੰਡਾ ਦੀ ਟੱਪਦੀ ਹੁਣ ਕਿਉਂ ਨਹੀਂ ਜਾਂਦੇ ਉੱਥੇ ਗੱਲ ਕਰਦੇ ਥੋਡੀ ਦਾ ਮੋਦੀ ਨਾਲ ਵੀ ਸੈਟਿੰਗ ਥੋਡੀ ਅਡਵਾਨੀ ਨਾਲ ਵੀ ਸੈਟਿੰਗ ਥੋਡੀ ਨੱਡਾ ਨਾਲ ਵੀ ਸੈਟਿੰਗ ਤੁਸੀਂ ਪੰਜਾਬ ਦੇ ਵਾਸੀ ਹੈਗੇ ਹੋ ਤੁਹਾਨੂੰ ਕਿਸਾਨਾਂ ਦੇ ਚਲੋ ਠੀਕ ਠੀਕ ਹੈ ਸਰ ਤੁਸੀਂ ਵੀ ਜਾ ਕੇ ਗੱਲ ਕਰੋ ਯਾਰ ਪੰਜਾਬ ਦੇ ਹਿੱਤ ਦੇ ਤੁਸੀਂ ਦਿਵਾ ਠੀਕ ਹੈ ਬਲੇਬਾਜ਼ ਜੀ ਕਲੀਅਰ ਸਾਹਿਬ ਇੱਕ ਮਿੰਟ ਪਲੀਜ਼ ਰੁਕ ਜਾਓ ਗੱਲ ਤੁਹਾਡੀ ਜੀ ਇੱਕ ਮਿੰਟ ਨਹੀਂ ਨਹੀਂ ਪਲੀਜ਼ ਸਰ ਕਲੀਅਰ ਸਾਹਿਬ ਇਦਾਂ ਨਾ ਕਰੋ ਕਲੀਅਰ ਸਾਹਿਬ ਇਦਾਂ ਨਾ ਕਰੋ ਪਲੀਜ਼ ਇਦਾਂ ਨਾ ਕਰੋ ਮਾਲੀ ਸਾਹਿਬ ਇੱਕ ਮਿੰਟ ਪਲੀਜ਼ ਕਲੀਅਰ ਸਾਹਿਬ ਇਦਾਂ ਨਾ ਕਰੋ ਪਲੀਜ਼ ਕਲੀਅਰ ਸਾਹਿਬ ਇਦਾਂ ਨਾ ਕਰੋ ਪਲੀਜ਼ ਮਾਲੀ ਸਾਹਿਬ ਲਾਸਟ ਮਿੰਟ ਤੁਹਾਡਾ ਚਾਹੀਦਾ ਸਰ ਮਾਲੀ ਸਾਹਿਬ ਮੈਂ ਜਿੰਨੀ ਵੀ ਸਾਰੇ ਬਹਿਸ ਕੀਤੀ ਹੈ ਮੈਂ ਕਿਸਾਨ ਅੰਦੋਲਨ ਤੋਂ ਸ਼ੁਰੂ ਕੀਤਾ ਸੀ ਸਰ ਕਿਸਾਨ ਅੰਦੋਲਨ ਦਾ ਸਰ ਕੋਈ ਜ਼ਿਕਰ ਨਹੀਂ ਹੋ ਰਿਹਾ ਗਾ ਸਭ 2022 ਦੇਖਦੇ ਪਏ ਆ ਮਾਲੀ ਸਾਹਿਬ ਇਹ ਕਿਸਾਨ ਜਿਹੜਾ ਇਹ ਡਿਬੇਟ ਦੇਖਦਾ ਪਿਆ ਸਰ ਉਹਨੂੰ ਮੈਂ ਕੀ ਜਵਾਬ ਦਊਂਗਾ ਇਸ ਡਿਬੇਟ ਤੋਂ ਬਾਅਦ ਉਹਨਾਂ ਨੂੰ ਇਹ ਦੱਸਿਓ ਵੀ ਇਹ ਸਾਰੇ ਚੋਰ ਚੋਰ ਨੇ ਜਿਹੜੇ ਮਸੇਰੇ ਭਾਈ ਨੇ ਇਹ ਸਾਰੇ ਵਾਅਦਾ ਖਿਲਾਫੀ ਦੇ ਮਾਹਰ ਨੇ ਜੇ ਇਹਨਾਂ 'ਚ ਭੋਰਾ ਭਰ ਵੀ ਨੈਤਿਕਤਾ ਭੋਰਾ ਭਰ ਵੀ ਨੈਤਿਕਤਾ ਇਹ ਐਲਾਨ ਕਰਨ ਵੀ ਚੋਣ ਮੈਨੀਫੈਸਟੋ ਲੀਗਲ ਡਾਕੂਮੈਂਟ ਬਣਨਾ ਚਾਹੀਦਾ ਉਹਦੀ ਪਨਿਸ਼ਮੈਂਟ ਹੋਣੀ ਚਾਹੀਦੀ ਹੈ ਸਾਰੇ ਵਾਅਦਿਆਂ ਤੋਂ ਮੁੱਕਰਨ ਵਾਲੇ ਨੇ ਚਾਹੇ ਅਕਾਲੀ ਦਲ ਆ ਚਾਹੇ ਕਾਂਗਰਸ ਆ ਚਾਹੇ ਭਾਜਪਾ ਇਹਨਾਂ ਨੇ ਖੇਡ ਬਣਾ ਰੱਖੀ ਆ ਵੀ ਕਿਸੇ ਮਸਲੇ ਬਾਰੇ ਗੱਲ ਨਾ ਕਰੋ ਕਿਸਾਨ ਅੰਦੋਲਨ ਬਾਰੇ ਨਾ ਗੱਲ ਕਰੋ ਉਹਦੇ ਹੱਲ ਬਾਰੇ ਨਾ ਗੱਲ ਕਰੋ ਇੱਕ ਦੂਜੇ ਤੇ ਤੋਹਤਬਾਜ਼ੀ ਲਾ ਕੇ ਬਾਈ ਦੀਆਂ ਜਿਹੜੀ ਵੋਟਾਂ ਦੀ ਭੱਠੀ ਆ ਕਿਸਾਨ ਅੰਦੋਲਨ ਉਹਦਾ ਬਾਲਣ ਬਣਾਓ ਇਹ ਐਲਾਨ ਕਰਨ ਅੱਜ ਵੀ ਜਿਹੜਾ ਚੋਣ ਮੈਨੀਫੈਸਟੋ ਹੋਊ ਕਿਸੇ ਵੀ ਪਾਰਟੀ ਦਾ ਉਹ ਲੋਕਾਂ ਨਾਲ MOU ਆ ਜੇ ਉਹਦਾ ਕੋਈ ਖਰੀ ਨਹੀਂ ਉਤਰਦੀ ਉਹਦੀ ਡਿਸਕੁਆਲੀਫਿਕੇਸ਼ਨ ਕੀਤੀ ਜਾਵੇ ਜਾਂ ਹੋਰ ਕੋਈ ਕਦਮ ਲਏ ਜਾਣ ਇਦੋਂ ਬਿਨਾਂ ਇਹਨਾਂ ਨੇ ਕਾਟ ਆਪਰੇਸ਼ਨ ਹੀ ਮੁੱਕਣਾ ਨੰਬਰ 2 ਜਿਹੜਾ ਕਹਿੰਦੇ ਨੇ ਗੱਲ ਕਰਨ ਦੀ ਅਮਰਿੰਦਰ ਸਿੰਘ ਜਾਣ ਇਹ ਅਕਾਲੀਆਂ ਨੂੰ ਪੁੱਛੋ ਤੁਸੀਂ ਤਾਂ ਮੰਤਰੀ ਸੀ ਵਿੱਚ ਸੀ ਤੁਸੀਂ ਮਿਲਨੇ ਮੋਦੀ ਨੂੰ ਪਹਾੜੀ ਰਾਜਾਂ ਨੂੰ ਕਰਨ ਦੀ ਛੋਟ ਦਿੱਤੀ ਆ ਸੁਖਬੀਰ ਸਿੰਘ ਇੰਡਸਟਰੀਅਲ ਦਾ ਰਾਜ ਮੰਤਰੀ ਸੀ ਉਦੋਂ ਕਸ਼ਮੀਰ ਨੂੰ ਤੋੜਨ ਦੇ ਜ਼ਿੰਮੇਵਾਰ ਇਹ ਜਿਹੜੀ ਘੱਟ ਗਿਣਤੀ ਦੀ ਗੱਲ ਕਰਦੇ ਆ CAA ਦੇ ਹਾਮੀ ਇਹ NRC ਦੇ ਹਾਮੀ ਇਹ ਇਹਨਾਂ ਨੂੰ ਨੈਤਿਕ ਤੌਰ ਤੇ ਘੱਟ ਗਿਣਤੀ ਬਾਰੇ ਬੋਲਣ ਦਾ ਕੋਈ ਹੱਕ ਨਹੀਂ ਹੈ ਹੁਣ ਚਲੋ ਪੰਜਾਬ ਦੇ ਲੋਕ ਹੁਣ ਸਮਝਦੇ KP ਜੀ ਮੈਂ ਚਲੋ KP ਜੀ ਮੈਨੂੰ ਵਕਤ ਹੈ ਨਹੀਂ ਸਰ ਦਿਆਲ ਥੋੜੀ ਜੀ ਵਕਤ ਹੈ ਨਹੀਂ ਪਲੀਜ਼ ਮਾਫ ਕਰਨਾ ਬਹੁਤ ਧੰਨਵਾਦ ਮਾਲੀ ਸਾਹਿਬ ਤੁਹਾਡਾ ਦਿਆਲ ਥੋੜੀ ਤੁਹਾਡਾ ਬਹੁਤ ਧੰਨਵਾਦ ਬਹੁਤ ਘੱਟ ਟਾਈਮ ਦਿੱਤਾ ਤੁਸੀਂ ਪ੍ਰਿਤਵਾ ਸਰ ਮੈਂ ਅਗਲੀ ਵਾਰ ਦੇ ਦੂੰਗਾ ਸਰ ਵਕਤ ਤੁਹਾਨੂੰ ਬਲੀਵਾਲ ਜੀ ਤੁਹਾਡਾ ਬਹੁਤ ਧੰਨਵਾਦ ਕਲੀਅਰ ਸਾਹਿਬ ਤੁਹਾਡਾ ਬਹੁਤ ਧੰਨਵਾਦ ਤੀਹ ਤੇ ਲੜਨ ਵਾਲੀ ਭਾਜਪਾ ਦਾ 117 ਵਾਲਾ ਪਲਾਨ ਕੀ ਹੈਗਾ ਬਾਕੀ ਪਾਰਟੀਆਂ ਨੇ ਇਸ ਸਿਆਸਤ ਕਿਉਂ ਤਪਾਈ ਹੈ ਕੀ ਹੈ ਪੰਜਾਬ 'ਚੋਂ ਭਾਜਪਾ ਕੀ ਪਾਲਦੀ ਹੈ ਸਾਰੇ ਸਵਾਲਾਂ ਦੀ ਕੋਸ਼ਿਸ਼ ਕੀਤੀ ਹੈ ਕੁੱਲ ਮਿਲਾ ਕੇ ਸਿਆਸਤ ਹੈ ਜਿਹੜੀ ਇੱਕ ਦੂਜੇ 'ਤੇ ਇਲਜ਼ਾਮ ਤਰਾਸ਼ੀਆਂ ਦੇ ਵਿਚਾਲੇ ਘੁੰਮਦੀ ਪਈ ਹੈ ਮਾਲੀ ਸਾਹਿਬ ਨੇ ਅਖੀਰ ਦੇ ਵਿੱਚ ਇਹ ਗੱਲ ਕਹੀ ਹੈ ਕਿ ਜੇ ਇਹ ਆਪਦੇ ਮੈਨੀਫੈਸਟੋ ਨੂੰ ਜਿਹੜੇ ਚੋਣ ਘੋਸ਼ਣਾ ਪੱਤਰ ਜਿਹੜਾ ਚੋਣ ਐਲਾਨਨਾਮਾ ਇਹਨਾਂ ਦਾ ਹੁੰਦਾ ਜੇ ਉਸ ਨੂੰ ਲੀਗਲ ਡਾਕੂਮੈਂਟ ਘੋਸ਼ਿਤ ਕਰ ਦੇਣ ਐਲਾਨ ਦੇਣ ਤਾਂ ਹੋ ਸਕਦਾ ਕਿ ਕਈ ਮੁੱਦਿਆਂ ਦਾ ਹੱਲ ਨਿਕਲ ਜਾਵੇ ਫਿਰ ਇਹਨਾਂ ਦੇ ਜਿਹੜੇ ਵਾਅਦਾ ਖਿਲਾਫੀ ਹੈ ਉਸ ਦਾ ਵੀ ਪਤਾ ਲੱਗ ਜਾਵੇ ਲੋਕਾਂ ਨੂੰ ਪਰ ਸਵਾਲ ਇਹ ਹੈਗਾ ਪੰਜਾਬ 'ਚੋਂ ਭਾਜਪਾ ਕੀ ਪਾਲਤੀ ਹੈ ਪੰਜਾਬ 'ਚੋਂ ਭਾਜਪਾ ਜਿਵੇਂ ਮਿਸਟਰ ਮਾਲੀ ਨੇ ਕਿਹਾ ਕਿ ਤੋੜ ਰਹੀ ਹੈ ਪਰ ਕਿ ਕਿਹੜਾ ਕਿਹੜਾ ਕਿਹਦੇ ਵੱਲ ਹੈਗਾ ਜਦੋਂ ਇਹ ਤੋੜ ਲਿਆ ਜਾਵੇਗਾ ਤਾਂ ਫਿਰ ਪਤਾ ਲੱਗ ਜਾਵੇਗਾ ਪੰਜਾਬ ਕਿੱਥੇ ਖੜ੍ਹਾ ਪਰ ਅੱਜ ਦੀ ਸਥਿਤੀ ਪੰਜਾਬ ਦੀ ਹੈਗੀ ਹੈ ਪੰਜਾਬ ਉੱਥੇ ਹੀ ਖੜ੍ਹਾ ਜਿੱਥੇ ਅੱਜ ਤੋਂ 3 ਮਹੀਨੇ ਪਹਿਲਾਂ ਖੜ੍ਹਾ ਸੀਗਾ ਪੰਜਾਬ ਦੀਆਂ ਗੱਡੀਆਂ ਰੁਕੀਆਂ ਹੋਈਆਂ GST ਪੰਜਾਬ ਦਾ ਮਿਲਦਾ ਨਹੀਂ ਪਿਆ ਗਾ ਸੰਘੀ ਢਾਂਚੇ ਦਾ ਮੁੱਦਾ ਪੰਜਾਬ ਵਿੱਚ ਸਰਗਰਮ ਹੈ ਕਿਸਾਨ ਜਥੇਬੰਦੀਆਂ ਜਿਹੜੀਆਂ ਗੁੱਸੇ ਵਿੱਚ ਹੈ ਉਹਨਾਂ ਨੇ ਦੀਵਾਲੀ ਨਹੀਂ ਮਨਾਈ ਗਈ ਅਤੇ ਪੰਜਾਬ ਵਿੱਚ ਜਿਹੜਾ ਆਰਥਿਕ ਤੌਰ 'ਤੇ ਨੁਕਸਾਨ ਹੋ ਰਿਹਾ ਵਪਾਰਕ ਤੌਰ 'ਤੇ ਨੁਕਸਾਨ ਹੋ ਰਿਹਾ ਘਾਟੇ ਪੈ ਰਿਹਾ 22-23 ਹਜ਼ਾਰ ਕਰੋੜ ਰੁਪਇਆ ਬਲੀਏਵਾਲ ਜੀ ਕਹਿ ਰਹੇ ਆ ਹੋਜਰੀ ਦਾ ਸਮਾਨ ਉੱਥੇ ਬਣਿਆ ਪਿਆ ਉਹ ਨਹੀਂ ਜਾ ਪਾ ਰਿਹਾ ਬਹੁਤ ਸਾਰੇ ਨੁਕਸਾਨ ਪੰਜਾਬ ਨੂੰ ਚੱਲਣੇ ਪੈ ਰਿਹਾ ਪੰਜਾਬ ਉੱਥੇ ਹੀ ਖੜਿਆ ਅਤੇ ਅਸੀਂ ਇੰਤਜ਼ਾਰ ਕਰ ਰਹੇ ਹਾਂ ਜੋ ਨੱਡਾ ਸਾਹਿਬ ਹੋਣਗੇ ਪੰਜਾਬ ਲਈ ਕੀ ਲੈ ਕੇ ਆਉਣਗੇ ਅਸੀਂ ਇਹਨਾਂ ਦੇ ਅੱਗੇ ਸਵਾਲ ਰੱਖਿਆ ਇਹ ਲੈ ਕੇ ਆਉਣ ਤਾਂ ਪੰਜਾਬ ਇਹਨਾਂ ਨੂੰ ਹਾਰ ਪਾਵੇਗਾ ਇੰਤਜ਼ਾਰ ਕਰ ਰਹੇ ਹਾਂ ਬਹੁਤ ਧੰਨਵਾਦ